ਅਸੀਂ ਸਾਰੇ 47 ਦੀਆਂ ਬਥੇਰੀਆਂ ਕਹਾਣੀਆਂ ਸੁਣੀਆਂ ਸੁਣਾਈਆਂ ਸਾਡੇ ਬਜ਼ੁਰਗਾਂ ਨੇ। ਫਿਲਮਾਂ ਵਿੱਚ ਕਦੀ-ਕਦੀ ਵੇਖਦੇ ਹਾਂ, ਪੜ੍ਹਦੇ ਹਾਂ ਸਕੂਲੀ ਕਿਤਾਬਾਂ ਵਿੱਚ। ਹਰੇਕ ਖੋਜ ਨਾ ਖਾਨਦਾਨੀ, ਨਾ ਸਰਕਾਰੀ ਅਤੇ ਯਕੀਨ ਮੰਨੋ ਨਾ ਫਿਲਮੀ ਹੈ। ਇੱਕ ਵੱਖਰੀ ਖੋਜ ਹੈ 47 ਦੀਆਂ ਘਟਨਾਵਾਂ ਸਮਝਣ ਅਤੇ ਸਮਝਣ ਦੇ ਤਰੀਕੇ ਬਥੇਰੇ ਹੁੰਦੇ ਨੇ। ਵੰਡ ਵਿੱਚ ਕੁਝ ਲੋਕਾਂ ਨੂੰ ਦਿਸਦੀ ਆਜ਼ਾਦੀ, ਕੁਝ ਦੇ ਲਈ ਅਫਸੋਸ ਦੀ ਗੱਲ ਹੈ, ਕੁਝ ਹੋਰ ਦੇ ਲਈ ਸਾਜ਼ਿਸ਼ ਦਾ ਸ਼ੱਕ ਰਹਿ ਜਾਂਦਾ ਹਲੇ ਤੱਕ। ਕੁਝ ਲੋਕ ਵੇਲੇ ਦੀਆਂ ਗੱਲਾਂ ਬਾਤਾਂ ਫਰੋਲਦੇ ਨੇ, ਸੋਚਦੇ ਕਿ ਜੇ ਉਸ ਗੱਲ ਮੰਨੀ ਗਈ ਜਾਂ ਉਸ ਅਕਲ ਨੇ ਆਖਿਆ ਫਿਰ ਵੰਡ ਹੋਣੀ ਨਹੀਂ ਪਈ ਸੀ। ਦੂਜੇ ਜਾਣੇ ਮੰਨਦੇ ਕਿ ਹੋ ਹੀ ਜਾਣੀ ਸੀ। ਪਰ ਇਤਿਹਾਸ ਸ਼ੁਰੂ ਹੁੰਦਾ ਲੋਕਾਂ ਦੇ ਦਿਮਾਗਾਂ ਦੇ ਵਿੱਚ, ਅਤੇ ਇੱਥੇ ਹੈਗਾ ਜਿੱਥੇ ਫਰੋਲਣਾ ਪੈਣਾ। ਇਹ ਜਿਹੜੀਆਂ ਚੀਜ਼ਾਂ ਹਰ ਪੰਜਾਬੀ ਦੇ ਦਿਮਾਗ ਦੇ ਵਿੱਚ ਰਹਿੰਦੀਆਂ ਉਹ ਪਹਿਚਾਨਣ ਨਾ ਔਖਾ ਨਹੀਂ ਹੁੰਦਾ। ਧਰਮ, ਦੀਨ ਅਤੇ ਇੱਜ਼ਤ, ਇਹ ਸਮਝ ਕੇ ਵੰਡ ਦੀ ਸੂਲ ਲੱਭਣ 47 ਦੇ 2-3 ਸਾਲ ਪਹਿਲਾਂ ਜਾਣਾ ਕਾਫੀ ਨਹੀਂ ਹੋਣਾ। 2-3 ਹਜ਼ਾਰ ਸਾਲ ਪਹਿਲਾਂ ਜਾਣਾ ਪੈਣਾ। ਜੀ ਆਇਆਂ ਨੂੰ। ਮੈਂ ਹਾਂ ਅਮਰ ਵੇਨੀ ਅਤੇ ਇਹ ਲੈਂਦਾ ਚੜ੍ਹਦਾ। ਕੁਝ ਚੀਜ਼ ਜਿਹੜੀ ਅਸੀਂ ਸੱਭਿਅਤਾ ਤਹਿਜ਼ੀਬ ਪਹਿਚਾਨ ਸਕਦੇ ਦਿਸਣ ਲੱਗੀ ਨੇੜੇ 5000 ਸਾਲ ਪਹਿਲਾਂ। ਉਸ ਵੇਲੇ ਦੇ ਲੋਕਾਂ ਨੂੰ ਪਤਾ ਸੀ ਦਾਤ ਨਾਲ ਕੰਮ ਕਰਨ, ਪਾਣੀ ਕਿਵੇਂ ਵਗਾਉਣ, ਅਤੇ ਨਾਲ ਦੇ ਨਾਲ ਉਹ ਵਪਾਰੀ ਜਣੇ ਸੀਗੇ। ਉਹਨਾਂ ਦੇ ਗਵੰਡ ਸਾਰੇ ਪੰਜਾਬ ਵਿੱਚ ਪੈ ਗਏ ਅਤੇ ਗੁਜਰਾਤ ਅਤੇ ਸਿੰਧ ਜਿੰਨਾ ਦੱਖਣ ਖੋਜ ਕੀਤੇ ਗਏ ਹਨ। ਸਾਹਿਵਾਲ ਪਾਕਿਸਤਾਨ ਦੇ ਹਰੱਪਾ ਪਿੰਡ ਦੇ ਵਿੱਚ ਇੱਕ ਤਰ੍ਹਾਂ ਦਾ ਕਿਲਾ ਸੀਗਾ। ਇੱਕ ਨਗਰ ਸੀ ਤੋਰਕ ਤਲੇ ਅਤੇ ਇੱਕ ਦਾਨੇਦਾਰ ਵੀ ਬਣਾਇਆ ਗਿਆ ਸੀ। ਹਰੱਪਾ ਵੇਲੇ ਦੇ ਨਿੱਕੇ ਨਿੱਕੇ ਸ਼ਹਿਰਾਂ ਵਿੱਚ ਨਾਲ ਹੀ ਢਾਂਚੇ ਸੀਗੇ ਜਿਹਦੇ ਵਿੱਚ ਵੇਦੀਆਂ ਸੀਗੀਆਂ ਅੱਗ ਜਗਾਉਣ। ਇਹੋ ਜਿਹੇ ਸ਼ਹਿਰਾਂ ਵਿੱਚੋਂ ਇਤਿਹਾਸਕਾਰਾਂ ਨੇ ਮਲਬੇ ਖੋਜ ਕੀਤੇ ਜਿਹਦੇ ਵਿੱਚੋਂ ਮਿੱਟੀ ਦੇ ਭਾਂਡੇ ਅਤੇ ਗੁੱਟੀਆਂ ਲੱਭੀਆਂ ਹੋਈਆਂ। ਜੌਨ ਮਾਰਸ਼ਲ ਉਸ ਅੰਗਰੇਜ਼ ਸਨ ਜਿਨ੍ਹਾਂ ਨੇ ਪਹਿਲੀ ਖੁਦਾਈ ਸਾਂਭੀ ਸੀ 1920 ਦੇ ਵਿੱਚ। ਮਾਰਸ਼ਲ ਸਾਹਿਬ ਖਾਲ ਵਿੱਚ ਕੁਝ ਮਤਲਬ ਖੜਿਆ, ਪਰ ਕੱਲੇ ਉਹਨੇ ਅੱਜ ਵੀ ਬਥੇਰੇ ਸਿਆਣਿਆਂ ਨੂੰ ਇਹ ਨਿੱਕੀਆਂ ਮਿੱਟੀਆਂ ਗੁੱਡੀਆਂ ਦਿਸਦੀਆਂ ਮਾਤਾ ਦੇਵੀ ਦਾ ਸਭ ਤੋਂ ਪਹਿਲਾ ਰੂਪ, ਕਿਉਂਕਿ ਨਿੱਕੀਆਂ ਗੁੱਡੀਆਂ ਅੱਡ ਟੁਕੜਿਆਂ ਤੋਂ ਬਣਾਈਆਂ ਗਈਆਂ ਸੀਗੀਆਂ। ਉਹ ਸਰਜਣਾ ਮੰਨਿਆ ਜਾਂਦੀਆਂ, ਪਰ ਦਿਸਦੀਆਂ ਉਹਦੀਆਂ ਜਿਹਦੀਆਂ ਛਾਵਾਂ ਹੈਗੀਆਂ ਉਹ ਖਿਡੌਣੇ ਜਾਂ ਸਜਾਵਟੀ ਹੋ ਸਕਦੇ। ਫਿਰ ਵੀ ਅਮਾਨ ਦੀ ਗੱਲ ਇਹ ਹੈ ਕਿ ਸਾਡਾ ਪੰਜਾਬ ਸਭਿਅਤਾ ਤਹਿਜ਼ੀਬ ਦੀ ਸਭ ਤੋਂ ਪੁਰਾਣੀ ਤਾਂ ਹੈਗੀ ਸਾਰੇ ਦੇਸ਼ ਵਿੱਚੋਂ। ਪਰ ਜੇ ਅਸੀਂ ਹਿੰਦੂ ਧਰਮ ਦਾ ਮੂਲ ਵੇਖਣਾ ਚਾਹੁੰਦੇ ਹਾਂ ਸਾਨੂੰ ਉਡੀਕਣਾ ਪਵੇਗਾ ਤੁਰਕ 30 ਸਦੀਆਂ ਪਹਿਲਾਂ ਆਰੀਅਨ ਜਨੇ ਖਾਈਬਰ ਤੋਂ ਅੱਗੇ ਥੱਲੇ ਆ ਗਏ ਪੰਜਾਬ ਦੀ ਧਰਤੀ। ਹਰੱਪਾ ਜਾਣੇ ਦੀ ਬੋਲੀ ਅਸੀਂ ਸਮਝ ਨਹੀਂ ਸਕਦੇ। ਉਹਨਾਂ ਦਾ ਰਹਿਣ ਸਹਿਣ ਸਮਝਣ ਸਾਨੂੰ ਜਾਂਚ ਕਰਨੀ ਪੈਣੀ। ਮਿੱਟੀ ਦੇ ਭਾਂਡੇ, ਪਰ ਪੰਜਾਬ ਵਿੱਚ ਵਸੇ ਆਰੀਅਨ ਸਾਹਿਤ ਦਾ ਖੋਜ ਛੱਡਿਆ ਹੋਇਆ ਸਾਨੂੰ, ਜਿਹੜਾ ਉਹਨਾਂ ਦੇ ਸਮਾਜ ਬਾਰੇ ਬਥੇਰਾ ਦੱਸਦਾ। ਅਸੀਂ ਇਸ ਖੋਜ ਨੂੰ ਕਹਿੰਦੇ ਹਾਂ ਵੇਦ। ਆਰੀਅਨ ਆਪਣੇ ਸਪਤ ਸਿੰਧੂ 7 ਨਦੀਆਂ ਦੇ ਦੇਸ਼ ਬਾਰੇ ਦੱਸਦਾ। ਜੇਹਲਮ,
ਚੇਨਾਬ, ਸਤਲਜ, ਰਵੀ, ਬਿਆਸ, ਸਿੰਧੂ ਅਤੇ ਸਰਸਵਤੀ। ਸਭ ਤੋਂ ਵੱਡੀ ਸੀ ਸਿੰਧੂ ਅਤੇ ਸਭ ਤੋਂ ਪਵਿੱਤਰ ਸਰਸਵਤੀ, ਜਿਹੜੀ ਹੁਣ ਗਵਾਚ ਗਏ। ਆਰੀਅਨ ਆਪਣੇ ਵੱਖ-ਵੱਖ ਟੱਬਰਾਂ 'ਚ ਰਹਿੰਦੇ ਸਨ ਅਤੇ ਮੰਨਦੇ ਸਨ ਪੰਜਾਬ ਦੇ ਸਭ ਤੋਂ ਪੁਰਾਣੇ ਦੇਵਤਾ ਇੰਦਰਾ। ਗੋਰੇ ਰੰਗ ਦੇ ਆਰੀਅਨ ਇੰਦਰਾ ਨੂੰ ਪ੍ਰਾਰਥਨਾ ਕਰਦੇ ਸਨ ਆਪਣੇ ਵੈਰੀ ਕਾਲੇ ਰੰਗ ਦੇ ਦੇਸੀ ਦਾਸਾਂ ਨੂੰ ਪਟਣ। ਆਰੀਅਨ ਲੜਦੇ ਸਨ ਧਰਤੀ ਜੀਤਣ, ਉਹਨਾਂ ਦਾ ਸੱਤਾ ਸਿੰਧੂ, ਸਾਡਾ ਪੰਜਾਬ। ਇੰਦਰਾ ਜੀ ਦੇ ਦਾਤਾ ਸਨ, ਪਰ ਮਨੁੱਖ ਤੋਂ ਦੂਰ। ਅਗਨੀ ਰਹਿ ਰਹੇ ਸਨ, ਰਾਹਾਂ ਕੁੱਲੀਆਂ, ਲੋਕਾਂ ਨੂੰ ਕਵਾਈਆਂ, ਜੰਗਲ ਨੂੰ ਕਾਲੀ ਕੀਤਾ ਅਤੇ ਪਾਪੀ ਆਪਣੇ ਹਸ਼ਰ ਨਾਲ ਮਿਲਾਇਆ। ਸੋਮ ਗਿਆਨ ਦੇ ਦੇਵਤਾ ਸਨ ਅਤੇ ਵਰੁਣ ਨੇ ਧਰਮ ਸਾਂਭਿਆ ਧਰਤੀ ਤੇ। ਆਰੀਅਨ ਸੰਗਤ ਵਿੱਚ ਯੱਗ ਦੁਆਰਾ ਪ੍ਰਾਰਥਨਾ ਕਰਦੇ ਸਨ। ਇੱਕ ਸੱਜਣ ਦੇ ਘਰ ਦੇ ਵਿੱਚ ਇੱਕ ਜੋਤ ਹਮੇਸ਼ਾ ਜਗਾਈ ਰੱਖਦੀ ਸੀ ਅਤੇ ਇਸ ਜੋਤ ਤੋਂ ਯੱਗ ਜਗਾ ਦਿੱਤਾ ਜਾਂਦਾ ਸੀ। ਆਰੀਅਨ ਸਿਹਤ, ਧਨ, ਪੁੱਤ ਅਤੇ ਲੰਮੇ ਜੀਵਨ ਮੰਗਦੇ ਸਨ। ਦੇਵਤਾ ਨੂੰ ਸੋਮ ਰਸ ਅਤੇ ਤੇਲ ਵਾਰਿਆ ਜਾਂਦਾ ਸੀ, ਲੱਕੜ ਇਕੱਠੀਆਂ ਕੀਤੀਆਂ ਜਾਂਦੀਆਂ ਸੀਗੀਆਂ ਅਤੇ ਸ਼ਲੋਕ ਜਪਦੇ ਜਾਂਦੇ ਸਨ। ਨਾਲ ਦੇ ਨਾਲ ਡੰਗਰ ਅੱਗ ਵਿੱਚ ਸੁੱਟੇ ਜਾਂਦੇ ਸਨ, ਖਾਸ ਕਰਕੇ ਘੋੜੇ। ਅਸੀਂ ਅਜੇ ਵੀ ਇਸ ਵਿਰਸੇ ਨੂੰ ਜਿਉਂਦਿਆਂ ਵੇਖਦੇ ਹਾਂ ਚੜ੍ਹਦੇ ਪੰਜਾਬ ਦੇ ਵਿੱਚ, ਬਿਨ ਘੋੜੇ। ਜਿਵੇਂ ਅੱਜ ਸਿਆਣੇ ਯੱਗ ਸਾਂਭਦੇ ਸਨ ਅਤੇ ਕੁਝ ਦਾਨ ਦੀ ਆਸ ਰੱਖੀ ਆਪਣੇ ਗਿਆਨ ਦੇ ਲਈ। ਦਕਸ਼ਨਾ ਦੇ ਕੇ ਦੋਵੇਂ ਦੇਵਤਾ ਅਤੇ ਦੇਣ ਵਾਲੇ ਸੁਖੀ ਰਹਿੰਦੇ ਸਨ, ਪਰ ਜੇ ਕੁਝ ਕੰਜੂਸੀ ਹੋਏ ਦੇਵਤਾ ਨੂੰ ਭੜਕਾਇਆ ਜਾਂਦਾ ਸੀ। ਚੰਦਰ ਸੀ ਹਰ ਸੰਕਟ ਕੋਲੋਂ ਦੂਰ ਰਹਿਣ। ਅਸੀਂ ਰਿਗਵੇਦ ਦੇ ਬੰਦੇ, ਪੰਜਾਬ ਦੇ ਆਰੀਅਨ ਮਰਦਾਨੇ ਸਮਝ ਸਕਦੇ ਹਾਂ। ਇਸ ਜਗ ਦੇ ਬੰਦੇ ਸਨ, ਗੱਭਰੂ ਅਤੇ ਰਾਜ ਕਰਨਾ ਚਾਹੁੰਦੇ ਸਨ। ਉਹ ਧਰਤੀ ਵਸਣ ਲੱਗੇ, ਖੇਤੀ ਸ਼ੁਰੂ ਕੀਤੀ, ਪਰ ਧਰਤੀ ਜਿੱਤ ਕੇ ਬਹੁਤ ਸਾਰੀਆਂ ਔਕੜਾਂ ਜੰਮੀਆਂ ਸੀਗੀਆਂ। ਉਹਨਾਂ ਦੀ ਵੱਖਰੀ ਰਾਹ ਸੀ ਔਕੜਾਂ ਤੋਂ ਨਿਕਲ ਜਾਣਾ। ਰਿਗਵੇਦ ਵਿੱਚ ਅਸੀਂ ਪੜ੍ਹਦੇ ਹਾਂ ਪੁਰਸ਼ ਸੁਕਤ ਮੰਤਰ। ਸਮਾਜ ਦਾ ਰੂਪ ਮਨੁੱਖ ਦੇ ਵਿੱਚ ਦਿਸਦਾ ਅਤੇ 4 ਰੰਗਾਂ ਤੋਂ ਬਣਿਆ ਹੋਇਆ, ਬ੍ਰਾਹਮਣ ਸਰ, ਸ਼ਤਰਿਆ ਭਾ, ਵੈਸ਼ਯ ਭੱਟ ਅਤੇ ਸ਼ੂਦਰ ਖੈਰ। ਇਹ ਇੱਕ ਨਵਾਂ ਸਮਾਜ ਸੀ, ਇੱਕੋ ਪਰ ਹਰ ਰੰਗ, ਹਰ ਜਾਤ ਆਪਣਾ ਵੱਖ-ਵੱਖ ਕੰਮ ਕਰੇਗੀ ਤਾਂ ਕਿ ਸਾਰਾ ਸਰੀਰ ਤਕੜਾ ਰਹਿ ਜਾਵੇ। ਮਹਾਨ ਪੱਛਮੀ ਸਭਿਅਤਾਵਾਂ ਯੂਨਾਨ ਅਤੇ ਈਰਾਨ ਦੋਵੇਂ ਪੰਜਾਬ ਜਿੱਤਣਾ ਚਾਹੁੰਦੇ ਸਨ। ਅਲੈਗਜ਼ੈਂਡਰ ਪੰਜਾਬ ਤੱਕ ਪਹੁੰਚੇ ਪੂਰੇ ਭਾਰਤ ਦਾ ਹਮਲਾ ਕਰਨ। ਦੇਸੀ ਰਾਜਾ ਪੋਰਸ ਲੜਨ ਤਿਆਰ ਸਨ। ਉਹ ਹਾਰ ਗਏ, ਪਰ ਲੜਦਿਆਂ ਉਹਨਾਂ ਨੇ ਯੂਨਾਨ ਦੀ ਫੌਜ ਨੂੰ ਲਿੱਸਾ ਕਰ ਦਿੱਤਾ ਅਤੇ ਪਰਦੇਸੀਆਂ ਨੂੰ ਆਪਣੇ ਦੇਸ਼ ਵੱਲ ਵਾਪਸ ਤੁਰਨ ਲੱਗ ਪਿਆ। ਹੁਣ ਇੱਕ ਨਵੀਂ ਸ਼ਕਤੀ ਖੜੀ ਉੱਠ ਰਹੀ ਸੀ ਪੂਰਬ ਵਿੱਚ। ਹੋ ਸਕਦਾ ਕਿ ਚੰਦਰਗੁਪਤ ਮੌਰਿਆ ਅਲੈਗਜ਼ੈਂਡਰ ਨਾਲ ਮਿਲੇ, ਪਰ ਪੱਕੀ ਗੱਲ ਇਹ ਹੈਗੀ ਕਿ ਉਹਨਾਂ ਨੇ ਹਰਾਇਆ ਉਸ ਬਾਕੀ ਯੂਨਾਨੀ ਜਿਹੜੇ ਪੰਜਾਬ ਵਿੱਚ ਰਹਿ ਗਏ। ਚੰਦਰਗੁਪਤ ਦਾ ਸਾਮਰਾਜ ਕਾਬੁਲ ਕੋਲੋਂ ਬੰਗਾਲ ਤੱਕ ਪਹੁੰਚਿਆ। ਸਿੰਧੂ ਅਤੇ ਸਤਲਜ ਦੇ ਵਿਚਕਾਰ ਦੇਜ਼ਵਾਹਿਕ ਦੇ ਨਾਂ ਤੋਂ ਜਾਣਿਆ ਜਾਂਦਾ ਸੀ ਅਤੇ ਜਦੋਂ ਮੌਰਿਆ ਸੂਬਾ ਬਣਾਇਆ ਗਿਆ ਸੀ, ਗੰਧਾਰ ਨਾਂ ਰੱਖਿਆ। ਚੰਦਰਗੁਪਤ ਦਾ ਪੁੱਤ ਬਿੰਦੂਸਾਰਾ ਸੀਗਾ ਅਤੇ ਪੋਤਾ ਅਸ਼ੋਕ। ਪੂਰੇ ਦੇਸ਼ ਰਾਜ ਕਰਨ ਤੋਂ ਪਹਿਲਾਂ ਅਸ਼ੋਕ ਨੇ ਗੰਧਾਰ ਸਾਂਭਿਆ ਸੀ। ਗੰਧਾਰ ਦੀ ਰਾਜਧਾਨੀ ਤਕਸ਼ਿਲਾ ਸੀ, ਅੱਜ ਦੇ ਇਸਲਾਮਾਬਾਦ ਦੇ ਕੋਲ। ਇਸ ਵੇਲੇ ਜਾਤ ਮਿੱਟੀ 'ਚ ਲੱਗੇ, ਸ਼ੁੱਧ ਅਸ਼ੁੱਧ ਦੀ ਸੋਚ ਫੈਲ ਗਈ ਅਤੇ ਸਾਰੀਆਂ ਜਾਤਾਂ ਨੂੰ
ਆਪਣੀ ਆਪਣੀ ਤਾਂ ਦਾ ਪਤਾ ਸੀਗਾ। ਹਿੰਦੂ ਸੰਸਕ੍ਰਿਤੀ ਦਾ ਵਸਤ ਆ ਗੰਗਾ ਵੱਲ ਲੰਘ ਰਿਹਾ ਸੀ। ਅਵਾਹਿਕ, ਗੰਧਾਰ, ਪੰਜਾਬ ਇੱਕ ਜੰਗਲੀ ਤਾਂ ਲੱਗਦੀ ਸੀ ਪੂਰਬੀ ਜਨੇ ਨੂੰ, ਜਿਹੜੇ ਹਿੰਦੂ ਧਰਮ ਦੇ ਰਾਖੇ ਬਣ ਗਏ ਸਨ। ਇਹ ਦਿਸਿਆ ਜਦੋਂ ਕਰਨ ਨੇ ਸ਼ਲਿਆ ਨੂੰ ਤਾਨੇ ਮਾਰੇ ਮਹਾਭਾਰਤ ਵਿੱਚ। ਖਰਨ ਰਾਜਾ ਸੀਗੇ ਬਿਹਾਰ ਦੇ ਅਤੇ ਸ਼ਲਿਆ ਸਿਆਲਕੋਟ। ਖਰਨ ਨੇ ਲੈਂਦਿਆਂ ਦੀ ਕੁੱਤਰ ਕੀਤੀ। ਉਹ ਜੋ ਮਰਜ਼ੀ ਖਾਣਾ ਖਾਂਦੇ ਸੀਗੇ, ਭਾਵੇਂ ਲਸਣ, ਸੂਰ, ਗਾਏ ਜਾਂ ਊਂਟ। ਨਾਲ ਦੇ ਨਾਲ ਗੁੜ ਤੋਂ ਬਣਾਇਆ ਦਾਰੂ ਪੀਂਦੇ ਸੀਗੇ ਬਥੇਰੇ। ਉਹ ਹੱਸਦੇ ਸੀਗੇ ਜ਼ੋਰ ਅਤੇ ਗੀਤ ਗਾਉਂਦੇ ਬੇਸੂਰ। ਬੰਦੇ ਅਤੇ ਜਨਾਨੀਆਂ ਘਰ ਵਿੱਚ ਖੁੱਲ੍ਹੇ ਰਹਿੰਦੇ ਸਨ। ਇਹ ਜਨਾਨੀਆਂ ਉੱਚੀਆਂ, ਲੰਮੀਆਂ ਤੇ ਗੋਰੀਆਂ ਸੀਗੀਆਂ ਅਤੇ 19 ਛਾਲਾਂ ਅਤੇ ਵੱਡੀਆਂ ਵੱਡੀਆਂ ਵੰਗਾਂ ਪੈਂਦੀਆਂ ਸੀਗੀਆਂ। ਇਹ ਜਨਾਨੀਆਂ ਵੀ ਵੱਧ ਖਾਂਦੀਆਂ ਪੀਂਦੀਆਂ ਸੀਗੀਆਂ ਅਤੇ ਸ਼ਰਮ ਦੀ ਲੋੜ ਬਹੁਤ ਪੈ ਗਈ ਸੀ ਉਹਨਾਂ ਨੂੰ। ਇਸ ਤੋਂ ਵੀ ਮਾਰਾ ਸ਼ਤਰਿਆ ਬ੍ਰਾਹਮਣਾਂ ਦਾ ਕੰਮ ਕਰਦੇ ਸੀਗੇ। ਬੁੱਧ ਧਰਮ ਸਾਰੇ ਦੇਸ਼ ਫੈਲ ਰਿਹਾ ਸੀ ਅਤੇ ਅਸ਼ੋਕ ਹਲੇ ਵੀ ਨਾਮੀ ਹੈ ਬੁੱਧ ਦੀ ਸ਼ਰਨ ਲੈਣ। ਪਰ ਇਹ ਸਮਾਂ ਸੀ ਜਦੋਂ ਹਿੰਦੂ ਧਰਮ ਇੱਕ ਨਵਾਂ ਮੋੜ ਲਿਆ। ਵੇਦ ਸਾਹਿਤ ਹੋਰ ਦਰਸ਼ਨਿਕ ਹੋ ਗਿਆ ਸੀ। ਆਰੀਅਨ ਧਰਤੀ ਤੋਂ ਵੱਧ ਗਿਆਨ ਲੱਭਣਾ ਚਾਹੁੰਦੇ ਸਨ। ਇਹ ਵੇਲਾ ਸੀ ਮੁਨੀਆਂ ਦਾ। ਲੰਮੇ ਕੁੱਲੇ ਵਾਲ ਅਤੇ ਸਰੀਰ ਤੇ ਗੇਰੂ। ਉਹ ਬ੍ਰਾਹਮਣਾਂ ਤੋਂ ਵੱਖ ਸੀਗੇ। ਉਹਨਾਂ ਦੀਆਂ ਸ਼ਕਤੀਆਂ ਸਰੀਰ ਅਤੇ ਆਤਮਾ ਦੀਆਂ ਸੀਗੀਆਂ। ਉਹਨਾਂ ਦੀ ਸੋਚ ਉਪਨਿਸ਼ਦ ਵਿੱਚ ਰੂਪ ਹੋਏ। ਉਹ ਸੋਚ ਜਿਹੜੀ ਅਸੀਂ ਹਿੰਦੂ ਧਰਮ ਦੀ ਜੜ ਸਮਝਦੇ ਹਾਂ। ਬ੍ਰਾਹਮਣ ਜਿਹੜਾ ਜੱਗ ਦੇ ਸਾਰੇ ਪਾਸੇ ਹੁੰਦਾ। ਆਤਮਨ ਉਹ ਅਮਰ ਜੀਵ ਮਨੁੱਖ ਦੇ ਵਿੱਚ। ਅਦਵੈਤ ਬ੍ਰਾਹਮਣ ਅਤੇ ਆਤਮਨ ਇੱਕੋ ਹੋਣਾ। ਸੰਸਾਰਾ ਆਤਮਨ ਇੱਕ ਸਰੀਰ ਕੋਲੋਂ ਦੂਜੇ ਸਰੀਰ ਲੰਘਣਾ ਅਤੇ ਕਰਮ ਚੰਗਾ ਕੰਮ ਕਰਦਿਆਂ ਅਗਲਾ ਜਨਮ ਚੰਗਾ ਹੋ ਜਾਣਾ। ਇਸ ਵੇਲੇ ਵੀ ਵੇਦ ਦੇ ਦੇਵਤਾ ਪਿੱਛੇ ਪੈ ਜਾ ਰਹੇ ਸਨ। ਸਾਨੂੰ ਨਵੇਂ ਦੇਵਤਾ ਦਾ ਸਬੂਤ ਲੱਭਦਾ ਲੁਧਿਆਣੇ ਜ਼ਿਲ੍ਹੇ ਦੇ ਨਿੱਕੇ ਨਿੱਕੇ ਪਿੰਡਾਂ ਵਿੱਚ। ਸ਼ਿਵ ਅਤੇ ਵਿਸ਼ਨੂੰ ਮਹਾਨ ਦੇਵਤਾ ਦੇ ਰੂਪ ਦੇ ਵਿੱਚ ਦਿਸਣ ਲੱਗੇ। ਸੁਨੇਤ ਕੋਲੋਂ ਲੱਭੀਆਂ ਪੱਟੀਆਂ ਤੇ ਸ਼ਿਵ ਦਾ ਕਵਚ ਦਿਸਦਾ ਅਤੇ ਮਾਹੇਸ਼ਵਾਰਾ ਲਿਖਿਆ ਹੋਇਆ। ਸੁਨੇਤ ਤੇ ਸਿੱਕਿਆਂ ਤੇ ਲਿਖਿਆ ਜੀਤਮ ਭਾਗਵਤ ਅਤੇ ਜੈ ਸਵਾਮੀ। ਗਦ, ਚੱਕਰ ਅਤੇ ਸ਼ੰਖ ਵੀ ਦਿਸਦੇ, ਜਿਹੜੀ ਹੁੰਦੀ ਵਿਸ਼ਨੂੰ ਦੀ ਪਛਾਣ। ਹੋ ਸਕਦਾ ਸ਼ਿਵ ਦਾ ਸਭ ਤੋਂ ਪੁਰਾਣਾ ਰੂਪ ਪੰਜਾਬ ਦੇ ਵਿੱਚ ਇੱਕ ਸੰਗੋਲ ਪੱਟਿਆਂ ਤੇ ਦਿਸਦਾ। ਦੇਵਤਾ ਦਿਸਦੇ ਚਾਰ ਬਾਵਾਂ, ਹਰਨ ਦੇ ਚੰਮ ਪਹਿਨਦਿਆਂ, ਇੱਕ ਕਵਚ ਰੱਖਦਿਆਂ। ਓਦਮ ਬਾਰੇ ਰਾਜੇ ਦੇ ਸਿੱਕੇ ਤੇ ਲਿਖਿਆ ਭਾਗਵਤੋ ਮਹਾਦੇਵਸਯ ਰਾਜਾ ਰਜਨ। ਇਸ ਦਾ ਮਤਲਬ ਹੋਣਾ ਕਿ ਮਹਾਦੇਵ ਸ਼ਿਵ ਰਾਜਾ ਵਿੱਚੋਂ ਰਾਜਾ ਸਨ। ਨਾਲ ਦੇ ਨਾਲ ਇਸ ਵੇਲੇ ਵਿਸ਼ਨੂੰ ਅਤੇ ਹਰੀ ਦੇ ਨਾਂ ਦਿੱਤੇ ਜਾ ਰਹੇ ਸਨ ਮੁੰਡਿਆਂ ਨੂੰ। ਹਾਲੇ ਤੱਕ ਲੋਕ ਵੈਸ਼ਨਵ ਨਹੀਂ, ਉਹ ਭਾਗਵਤ ਸਨ। ਵਿਸ਼ਨੂੰ ਬਲਵੰਤ ਦੇਵਤਾ ਸਨ ਅਤੇ ਲਕਸ਼ਮੀ ਉਹਨਾਂ ਦੀ ਸ਼ਕਤੀ। ਭਾਗਵਤ ਭਗਤੀ, ਅਹਿੰਸਾ ਅਤੇ ਅਵਤਾਰ ਦੀ ਸੋਚ ਦੇ ਨਾਲ ਜੁੜੇ ਸਨ। ਭਗਤੀ ਇੱਕ ਕ੍ਰਾਂਤੀ ਵਾਲੀ ਸੋਚ ਸੀਗੀ ਦੇਸ਼ ਦੇ ਵਿੱਚ। ਪਹਿਲਾਂ ਵੇਦ ਕਾਲ ਵਿੱਚ ਕੁਲੀਨ ਲੋਕ ਬਹੁਤ ਮਹਿੰਗੇ ਹੋ ਕੇ ਯੱਗ ਨਾਲ ਪ੍ਰਾਰਥਨਾ ਕਰਦੇ ਸਨ। ਪਰ ਭਗਤੀ ਇੱਕ ਜੀ ਦਾ ਰਿਸ਼ਤਾ ਸੀ ਵਿਸ਼ਨੂੰ ਦੇ ਨਾਲ। ਨਿਮੰਨਾ, ਆਸ ਪੂਰਨ। ਵੇਦ ਕਾਲ ਵਿੱਚ ਡੰਗਰ ਸੁੱਟੇ ਦਿੱਤੇ ਸਨ ਅੱਗ ਵਿੱਚ। ਹੁਣ ਅਹਿੰਸਾ ਮੰਨ ਕੇ ਫੂਲ, ਫਲ ਅਤੇ ਛੋਲ ਚੜਾਏ ਵਿਸ਼ਨੂੰ ਲਈ। ਵਿਸ਼ਨੂੰ ਦੇ ਅਵਤਾਰ ਵੀ ਸਨ
ਜਿਹਦੇ ਵਿੱਚੋਂ ਕ੍ਰਿਸ਼ਨ ਲੋਕਾਂ ਨੂੰ ਸਭ ਤੋਂ ਪਿਆਰਾ ਸੀ। ਹੁਣ ਹਰ ਕੋਈ ਭਾਗਵਤ ਬਣ ਸਕਿਆ, ਇੰਨਾ ਕੁ ਕਿ ਪਰਦੇਸੀ ਵੀ ਬਣ ਗਏ। ਤਕਸ਼ਲਾ ਵਿੱਚ ਯੂਨਾਨ ਦੇ ਰਾਜਦੂਤ ਹੀਲੀਓਡੋਰਸ ਵੀ ਭਾਗਵਤ ਸਨ। ਇਸ ਵੇਲੇ ਵੈਸ਼ਨਵ ਪ੍ਰਾਰਥਨਾ ਦਾ ਰੂਪ ਹੋਇਆ, ਜਿਹੜਾ ਅੱਜ ਤੱਕ ਜਿਉਂਦਾ। ਭਗਤ ਪੂਜਾ ਕਰਦੇ ਸਨ। ਇਹ ਜਨਾਨੀਆਂ ਉਤਸ਼ਾਹੀਆਂ ਭਗਤਾਂ ਸੀਗੀਆਂ। ਸ਼ੁਭ ਦਿਵਸ ਸਨ। ਲੋਕ ਆਪਣੇ ਮੱਥੇ ਤੇ ਤਿਲਕ ਲਗਾਉਂਦੇ ਸਨ, ਪਵਿੱਤਰ ਅੱਖਰ ਅਤੇ ਮੰਤਰ ਜਾਪਦੇ ਸਨ, ਆਵਾਜ਼ ਵਜਾਉਂਦੇ ਅਤੇ ਨੱਚਦੇ ਵੀ ਤਿਉਹਾਰ 'ਤੇ। ਨਾਲ ਦੇ ਨਾਲ ਪਰਿਵਾਰ ਆਪਣੀਆਂ ਮੂਰਤੀਆਂ ਘਰ ਵਿੱਚ ਸਜਾ ਕੇ ਰੱਖਣ ਲੱਗੇ। ਉਸ ਵੇਲੇ ਦਾ ਵੱਡਾ ਤਿਉਹਾਰ ਚਤੁਰਮਸਿਆ ਸੀ, ਜਿਹਦੇ ਵਿੱਚ ਵਿਸ਼ਨੂੰ ਸੁੱਤੇ ਪੈ ਜਾਂਦੇ ਸਨ ਸੌਣ ਦੇ ਮਹੀਨੇ, ਅਤੇ ਭਗਤ ਉਹਨਾਂ ਦਾ ਜਾਗ ਉੱਠਣ ਦਾ ਆਨੰਦ ਮਨਾਉਂਦੇ ਸਨ। ਅਸੂ ਵਿੱਚ ਭਗਤ ਵਰਤ ਵੀ ਰੱਖਦੇ ਸਨ, ਆਪਣੇ ਖਾਣ ਪੀਣ ਨੂੰ ਸੀਮਿਤ ਕਰਦੇ ਸਨ ਜਾਂ ਪੂਰਾ ਅਨਸ਼ਨ। ਅਸੀਂ ਹਲੇ ਵੀ ਸ਼ਿਵ ਅਤੇ ਵਿਸ਼ਨੂੰ ਦੇ ਪੰਥਾਂ ਨੂੰ ਵੇਖ ਸਕਦੇ ਚੜ੍ਹਦੇ ਪੰਜਾਬ ਦੇ ਸਾਰੇ ਪਾਸੇ। ਹੁਸ਼ਿਆਰਪੁਰ ਦੇ ਸਰਕਾਰੀ ਅਜਾਇਬ ਘਰ ਦੀ ਇੱਕ ਮੂਰਤੀ ਹੈਗੀ 8ਵੀਂ ਸਦੀ ਦੀ। ਸ਼ਿਵ ਅਤੇ ਪਾਰਵਤੀ ਦੇ ਸੱਜੇ ਹੱਥ ਰਖਿਆਤਮਕ ਇਸ਼ਾਰੇ ਵਿੱਚ ਦਿਸਦੇ। ਸ਼ਿਵ ਦੇ ਚੱਟੇ ਵਾਲ ਹੈਗੇ, ਧੌਣ ਤੇ ਹਾਰ ਦੇ ਰੂਪ ਵਿੱਚ ਸੱਪ ਅਤੇ ਕੰਨ ਵਿੱਚ ਵਾਲਿਆਂ। ਪਾਰਵਤੀ ਦੀਆਂ ਗੁੱਟਾਂ ਹੈਗੀਆਂ। ਕੁਝ ਦੱਖਣ ਹੈਵਾ ਹਰਿਆਣਾ ਵਿੱਚ ਵੈਕੰਠ ਵਿਸ਼ਨੂੰ ਦੀ ਇੱਕ ਮੂਰਤੀ ਦੇ 3 ਸਿਰ, ਇੱਕ ਮਨੁੱਖ ਦਾ, ਦੂਜਾ ਸਿੰਘ ਅਤੇ ਤੀਜਾ ਸੂਰ। 8 ਬਾਹਾਂ ਵਿੱਚ ਚੱਕਰ, ਸ਼ੰਖ, ਗਦਾ, ਤਲਵਾਰ, ਕਵਚ, ਧਨੁਸ਼ ਅਤੇ ਤੀਰਾ ਰੱਖਦੇ ਹਨ। ਚੰਡੀਗੜ੍ਹ ਦੇ ਕੋਲ ਪੰਜੌਰ ਵਿੱਚ ਵਿਸ਼ਨੂੰ ਅਤੇ ਲਕਸ਼ਮੀ ਦੀਆਂ ਮੂਰਤੀਆਂ ਲੱਭਦੀਆਂ ਨਾਲ ਨਾਲ ਇੱਕ ਪਦਮਾ ਤੇ ਬੈਠੇ ਨੇ। ਨਵੇਂ ਸੂਬੇ ਬਣਾਏ ਜਾ ਰਹੇ ਸਨ ਪਹਾੜ ਦੇ ਵਿੱਚ। ਅੱਜ ਦਾ ਹਿਮਾਚਲ ਪ੍ਰਦੇਸ਼। ਪਹਾੜੀ ਠਾਕੁਰ ਅਤੇ ਰਾਣੇ ਸਦੀਆਂ ਲਈ ਨਿੱਕੇ ਨਿੱਕੇ ਜ਼ਿਲ੍ਹਿਆਂ ਦਾ ਰਾਜ ਕਰ ਰਹੇ ਸਨ, ਪਰ ਉਹ ਇੰਨੇ ਨਿੱਕੇ ਸਨ ਕਿ ਕੋਈ ਵੀ ਤਗੜਾ ਰਾਜਾ ਥੱਲੇ ਕੋਲੋਂ ਆ ਸਕਿਆ ਰਾਜ ਕਰਨ। ਨਵੇਂ ਰਾਜਿਆਂ ਦੇ ਮਗਰ ਪੰਡਿਤ ਅਤੇ ਵਪਾਰੀ ਨਾਲ ਆਉਂਦੇ ਸਨ। ਮਾਰੂ ਇਹੋ ਜਿਹਾ ਰਾਜਿਆਂ ਵਿੱਚੋਂ ਇੱਕ ਸੀ। ਉਹਨਾਂ ਦੇ ਵਡੇਰੇ ਮਰਵਾੜ ਦੇ ਸਨ, ਜਿਹੜੇ ਹੁਣ ਰਾਜਸਥਾਨ ਵਿੱਚ ਪੈਂਦਾ। ਮਾਰੂ ਨੇ ਇੱਕ ਨਵਾਂ ਸੂਬਾ ਬਣਾਇਆ 6ਵੀਂ ਸਦੀ ਵਿੱਚ, ਅਤੇ ਰਾਜ ਕੀਤਾ ਇੱਕ ਨਿੱਕੇ ਪਿੰਡ ਭਰਮੌਰ ਤੋਂ, ਚੰਬਾ ਦੇ ਕੋਲ। ਮੇਰੂ ਵਰਮਨ ਮਾਰੂ ਦੇ 7ਵੇਂ ਵਾਰਿਸ ਸਨ। ਇਸ ਮੇਰੂ ਵਰਮਨ ਕੋਲੋਂ ਅਸੀਂ ਪਹਿਲੇ ਝਲਕ ਵੇਖ ਸਕਦੇ ਹਾਂ ਇੱਕ ਨਵੀਂ ਧਾਰਮਿਕ ਭਾਵਨਾ, ਜਿਹੜੀ ਜਿਉਂਦੀ ਆਏ ਸਾਡੇ ਵੇਲੇ ਤੱਕ। ਵੇਦ ਕਾਲ ਦੀ ਸੰਸਕ੍ਰਿਤੀ ਮਰਦਾਨੀ ਸੀ, ਪਰ ਕੁਝ ਦੇਵੀ ਪੂਜਾ ਜਿਉਂਦੀ ਸੀ। ਪੁਰਾਣ ਕਾਲ ਦੇ ਵਿੱਚ ਦੇਵੀਆਂ ਦੇ ਨਵੇਂ ਰੂਪ ਹੋਏ। ਭਰਮੌਰ ਵਿੱਚ ਮੇਰੂ ਵਰਮਨ ਨੇ ਲਕਸ਼ਣਾ ਦੇਵੀ ਦਾ ਮੰਦਰ ਬਣਾਇਆ, ਦੇਵੀ ਦਾ ਦੇਸੀ ਰੂਪ। ਪਰ ਉਹ ਵੇਦ ਕਾਲ ਦੀ ਦੇਵੀ ਨਹੀਂ ਸੀ, ਕਿਸੇ ਦੇਵਤਾ ਦੀ ਵਹੁਟੀ। ਹੁਣ ਆਪਣੀ ਵਕਤ ਸ਼ਕਤੀ ਸੀਗੀ। ਕੁਝ ਸਮਾਂ ਬਾਅਦ ਜਦੋਂ ਇੱਕ ਹੋਰ ਰਾਜਾ ਬੀਰਚੰਦ ਤੱਲੇ ਕੋਲੋਂ ਬਿਲਾਸਪੁਰ ਆਏ, ਉਹ ਜਵਾਲਾਮੁਖੀ ਰੁਕੇ ਦੇਵੀ ਦੇ ਆਸ਼ੀਰਵਾਦ ਲੈ। ਜਦੋਂ ਆਪਣਾ ਨਿੱਕਾ ਰਾਜ ਵਸਾਇਆ, ਇੱਕ ਮੰਦਰ ਬਣਾਇਆ ਨੈਣਾ ਦੇਵੀ ਦਾ। ਅਸੀਂ ਵੈਸ਼ਨਵ ਸੰਸਕ੍ਰਿਤੀ ਦਾ ਸਬੂਤ ਮੂਰਤੀਆਂ ਅਤੇ ਸਿੱਕਿਆਂ ਕੋਲੋਂ ਲੱਭਦੇ ਹਾਂ, ਪਰ ਇਸ ਨਵੇਂ ਦੇਵੀ ਪੰਥ ਦਾ ਕੁਝ ਸਬੂਤ ਨਹੀਂ ਦਿਸਦਾ ਪੰਜਾਬ ਦੇ ਖੇਤਾਂ ਵਿੱਚ। ਹੋ ਸਕਦਾ ਕਿ ਪਟਿਆ ਹੋਇਆ ਹਮਲਿਆਂ ਵਿੱਚ ਜਾਂ ਸਮਾਂ ਦੇ ਨਾਲ ਗਵਾਚ ਗਿਆ, ਪਰ ਇਹ ਵੀ ਹੋ ਸਕਦਾ ਕਿ ਇਹ ਦੇਵੀ ਪੰਥ ਜਿਹੜਾ ਅੱਜ ਦੇ ਪੰਜਾਬੀ ਹਿੰਦੂ ਦੇ ਜੀ ਦੇ ਵਿੱਚ ਵਸਦਾ, ਇਹ ਬਹੁਤ ਨਵਾਂ ਹੁੰਦਾ, ਕੇਵਲ 10 ਸਦੀਆਂ ਪੁਰਾਣਾ ਪੰਜਾਬ ਦੇ ਵਿੱਚ, ਅਤੇ ਪਹਾੜ ਕੋਲੋਂ ਥੱਲੇ ਆਇਆ। ਮਾਤਾ ਰਾਣੀ ਦੇ ਪੰਥ ਦਾ ਮੂਲ ਦੇਵੀ ਮਹੱਤਵਿਆਂ ਵਿੱਚ ਲੱਭਿਆ ਜਾਂਦਾ।
ਇਹ ਜਿਹੜਾ ਮਾਰਕਨ ਦੇ ਪੁਰਾਣਾ ਦਾ ਭਾਗ ਹੈ। ਇਹ ਦੇਵੀ ਦੀ ਸ਼ਕਤੀ ਜਿਹੜੀ ਸੰਸਾਰ ਦੀ ਸ਼ਕਤੀ ਹੁੰਦੀ ਪੂਜਾ ਕੀਤੀ ਜਾਂਦੀ ਹੈ। ਇਹ ਦੇਵੀ ਦੀ ਸ਼ਕਤੀ ਹੁੰਦੀ ਦੋ ਵੇਲੇ ਬਚਾਉਣ ਅਤੇ ਵਹਿਮ ਵਿੱਚ ਪਾਉਣ। ਸੰਸਕ੍ਰਿਤ ਲੇਖ ਦੇ ਵਿੱਚ ਇਹ ਦੇਵੀ ਵੈਦਿਕ ਦੇਵਤਾ ਨੂੰ ਬਚਾਉਂਦੀ। ਉਹ ਦੇਵਤਾ ਜਿਹੜੇ ਪਿੱਛੇ ਪੈ ਗਏ ਉਹਨਾਂ ਦੀ ਸ਼ਕਤੀ ਦੇ ਕਾਰਨ ਰਾਖਸ਼ਾਂ ਨੂੰ ਵਹਿਮ ਵਿੱਚ ਰੱਖਣ ਦੇ ਨਾਲ ਉਹ ਮਨੁੱਖ ਨੂੰ ਵੀ ਵਹਿਮ ਵਿੱਚ ਪਾ ਸਕਦੀ। ਇਸ ਵਹਿਮ ਤੋਂ ਕੱਢਣ ਇੱਕ ਰਾਹ ਲੱਭੀ ਜਾਂਦੀ, ਉਹਨਾਂ ਦੀ ਪੂਜਾ ਕਰਨ। ਉਹਨਾਂ ਦਾ ਦੂਜਾ ਕੰਮ ਸੀ ਸੰਸਾਰ ਸੁਰੱਖਿਅਤ ਕਰਨ। ਮਹਾਨ ਦੇਵਤਾ ਨੇ ਦੇਵੀ ਬਣਾਈ ਅਤੇ ਉਹਨਾਂ ਨੂੰ ਹਥਿਆਰ ਦਿੱਤੇ ਤਾਂ ਕਿ ਉਹ ਆਪਣਾ ਕੰਮ ਕਰ ਸਕੇ, ਰਾਖਸ਼ਾਂ ਨੂੰ ਮੁਕਾਉਣ ਅਤੇ ਜਗ ਟਿਕਾ ਰੱਖਣ। ਇੱਥੋਂ ਸ਼ੇਰਾਂ ਵਾਲੀ ਦਾ ਰੂਪ ਆਉਂਦਾ ਹੈ। ਉਹ ਮੁਰੀ ਹਨੇਰੇ ਦੀਆਂ ਸ਼ਕਤੀਆਂ ਨੂੰ ਹਰਾਉਣ ਅਤੇ ਦੇਵਤਾ ਨੇ ਉਹਨਾਂ ਲਈ ਗਾਈ ਨਾਰਾਇਣੀ ਸਤੁਤੀ। ਇਹ ਦੇਵੀ ਮਹਾਤਮਿਆਂ ਦਾ ਪਾਠ ਪੜ੍ਹਾਉਣ ਪਵਿੱਤਰ ਮਾਨਿਆ ਜਾਣ ਲੱਗਿਆ ਕੁਝ ਦਿਵਸਾਂ ਤੇ। ਇਹ ਜਿਵੇਂ ਨਵਰਾਤਰਾ ਬਾਅਦ ਵਿੱਚ ਛੰਡੀ ਪਾਠ ਦਾ ਨਾਮ ਦਿੱਤਾ ਗਿਆ ਸੀ। ਮੁਸਲਮਾਨ ਹਮਲਾਵਰ ਸਿੰਧ ਪਹੁੰਚੇ ਹਜ਼ਰਤ ਮੁਹੰਮਦ ਦੇ ਵੇਲੇ ਦੇ ਕੁਝ ਵਰੇ ਬਾਅਦ। ਨਾਲ ਦੇ ਨਾਲ ਮੁਸਲਮਾਨ ਵਪਾਰੀ ਸਮੁੰਦਰ ਤੋਂ ਆਏ ਗੁਜਰਾਤ ਅਤੇ ਮਲਬਾਰ ਦੇ ਕੰਢੇ। ਹੈਰਾਨੀ ਦੀ ਗੱਲ ਇਹ ਹੁੰਦੀ ਕਿ ਮੁਸਲਮਾਨ ਰਾਹੀ ਬਹੁਤ ਚਿਰ ਬਾਅਦ ਪੰਜਾਬ ਪਹੁੰਚੇ। ਸਿੰਧ ਦੇ ਕੋਲ ਮੁਲਤਾਨ ਇੱਕ ਸਰਹੱਦੀ ਸ਼ਹਿਰ ਸੀ ਅਤੇ ਅਰਬ ਫਿਰ ਇਸਮਾਈਲੀਆਂ ਨੇ ਰਾਜ ਕੀਤਾ ਨੇੜੇ ਇੱਕ ਸਦੀ ਲਈ। ਇਸ ਵੇਲੇ ਪੰਜਾਬ ਅਤੇ ਖੈਬਰ ਦਾ ਰਾਜ ਹਾਲੇ ਤੱਕ ਇੱਕ ਦੇਸੀ ਵੰਸ਼ ਹਿੰਦੂ ਸ਼ਾਹੀ ਕਰਦਾ ਸੀ। ਸੋਚਿਆ ਜਾਂਦਾ ਕਿ ਗਜ਼ਨੀ ਦਾ ਮਹਿਮੂਦ ਜਮਿਆ ਭਾਰਤ ਦਾ ਹਮਲਾ ਕਰਨ, ਪਰ ਗਜ਼ਨੀ ਦੇ ਬੰਦੇ ਅਫਗਾਨਿਸਤਾਨ ਅਤੇ ਈਰਾਨ ਦਾ ਰਾਜ ਕਰ ਰਹੇ ਸਨ। ਬਹੁਤ ਵਕਤ ਜਦ ਤੱਕ ਦੱਖਣ ਤੁਰਨ ਦਾ ਵੇਲਾ ਆਇਆ। ਜਦੋਂ ਮਹਿਮੂਦ ਨੇ ਮੁਲਤਾਨ ਦਾ ਹਮਲਾ ਕੀਤਾ 11ਵੀਂ ਸਦੀ 'ਚ, ਉਹ ਇੰਨਾ ਡਰਾਉਣਾ ਸੀ ਇਸਮਾਈਲੀਆਂ ਨੂੰ ਜਿੰਨਾ ਹਿੰਦੂ ਸ਼ਾਹੀਆਂ ਨੂੰ। ਬਾਕੀ ਪੰਜਾਬ ਵਿੱਚ ਜਿੱਤ ਕੇ ਮਹਿਮੂਦ ਨੇ ਲਾਹੌਰ ਦੋਵੇਂ ਦਾਰੁਲ ਹੁਕੂਮਤ ਅਤੇ ਮਰਕਜ਼ ਇਸਲਾਮ ਬਣਾਏ ਪੂਰੇ ਹਿੰਦ ਲਈ। ਪਰ ਇੱਕ ਘੜਕਾ ਸੀ ਹਿੰਦ ਵਿੱਚ। ਪਿਛਲੀਆਂ 20 ਸਦੀਆਂ ਲਈ ਬਥੇਰੀਆਂ ਰਾਹਾਂ ਬਣਾਈਆਂ ਜਾ ਰਹੀਆਂ ਸੀਗੀਆਂ ਰੱਬ ਨੂੰ ਜਾਣਨ। ਇਸਲਾਮ ਦੀ ਮੰਗ ਕੁਝ ਹੋਰ ਸੀ, ਇੱਕੋ ਮੰਨਣ। ਅਤੇ ਜਿਹੜੇ ਮੰਨ ਗਏ ਉਹਨਾਂ ਲਈ ਇੱਕ ਨਵਾਂ ਕਾਨੂੰਨ ਸੀ, ਜੀਦ ਮੁਤਾਬਿਕ ਜਿਉਣਾ ਅਤੇ ਮਰਨਾ ਪੈਣਾ। ਕੁਝ ਦਹਾਕੇ ਬਾਅਦ ਗਜ਼ਨੀ ਦੇ ਵਾਰਿਸਾਂ ਦਾ ਰਾਜ ਫਿੱਕਾ ਹੋ ਜਾ ਰਿਹਾ ਸੀ। ਇਸਮਾਈਲੀ ਮੁਲਤਾਨ ਦਾ ਰਾਜ ਫਿਰ ਕਰਨ ਲੱਗੇ ਅਤੇ ਹਿੰਦੂ ਰਾਜੇ ਵੀ ਤਗੜੇ ਹੁੰਦੇ ਜਾ ਰਹੇ ਸਨ। ਗੌਰਿਦ ਬੰਦੇ ਔਸਤਾ ਤੋਂ ਆਏ ਜਿਹੜੇ ਗਜ਼ਨੀ ਵਾਲੇ ਅਫਗਾਨਿਸਤਾਨ ਅਤੇ ਪੂਰਬੀ ਈਰਾਨ। ਉਹ ਪੱਕੇ ਅਫਗਾਨ ਸਨ ਅਤੇ ਉਹਨਾਂ ਦਾ ਮੁਲਕ ਹਮੇਸ਼ਾ ਜੰਗ ਦੇ ਹਾਲ ਵਿੱਚ ਸੀ। ਗੌਰਿਦ ਹਮਲਾਵਰਾਂ ਨੇ ਇਸਮਾਈਲੀ ਅਤੇ ਰਾਜਪੂਤਾਂ ਨੂੰ ਹਰਾ ਦਿੱਤਾ, ਮਸ਼ਹੂਰ ਤੌਰ ਤੇ ਪ੍ਰਿਥਵੀ ਰਾਜ। ਜਦੋਂ ਮੁਈਜ਼ੁਦੀਨ ਮੁਹੰਮਦ ਗੌਰੀ ਨੇ ਆਪਣਾ ਰਾਜ ਸ਼ੁਰੂ ਕੀਤਾ, ਉਹਨਾਂ ਨੇ ਮੁਲਕ ਨਹੀਂ ਵੰਡਿਆ ਆਪਣੇ ਭਰਾਵਾਂ ਲਈ, ਆਪਣੇ ਗੁਲਾਮ ਫੌਜੀਆਂ ਨੂੰ ਦਿੱਤਾ ਹਿੰਦ। ਇਹ ਸੁਲਤਾਨ ਦੇ ਵੇਲੇ ਤੱਕ 13ਵੀਂ ਸਦੀ ਸਾਨੂੰ ਇੱਕ ਮੁਸਲਮਾਨ ਆਵਾਮ ਦੀ ਸ਼ੁਰੂਆਤ ਦਿਸਣ ਲੱਗਦੀ। ਗਜ਼ਨੀ ਦੇ ਮਹਿਮੂਦ ਨੇ ਇਸਮਾਈਲੀ ਰਾਜਿਆਂ ਨੂੰ ਫੜ ਦਿੱਤਾ ਹੋਵੇ, ਪਰ ਮੁਲਤਾਨ ਜਿਉਂਦਾ ਸੀ ਇੱਕ ਰੂਹਾਨੀ ਮਰਕਜ਼ ਦੇ ਰੂਪ। ਜਿਵੇਂ ਇੱਕ ਰਾਜਾ ਕੁਝ ਜ਼ਮੀਨ ਦਾ ਰਾਜ ਕਰਦਾ ਸੀ, ਹੋਵੇ ਇੱਕ ਸੂਫੀ ਜ਼ਮੀਨ ਦਾ ਰੂਹਾਨੀ ਰਾਜਾ ਸੀ। ਬਹਾਉਦੀਨ ਜ਼ਕਾਰਿਆ ਜਮੇ ਕੋਟਰੂਰ ਮੁਲਤਾਨ ਦੇ ਕੋਲ ਅਤੇ ਕੁਰਾਨ ਪੜ੍ਹਨ ਦੇ 7 ਤਰੀਕੇ ਸਿੱਕੇ। ਛੇਤੀ ਉਹ ਪ੍ਰਦੇਸ਼ ਘੁੰਮਣ ਲੱਗੇ, ਹੋਰ ਵੀ ਪੜ੍ਹਾਈ ਕਰਨ, ਖੁਰਾਸਾਨ, ਬੁਖਾਰਾ, ਮਦੀਨਾ। ਆਖਿਰਕਾਰ ਫਲਸਤੀਨ ਪਹੁੰਚੇ
ਅਤੇ ਸ਼ੇਖ ਸੁਹਰਾਵਰਦੀ ਅਬੂ ਹਫਸ ਦੇ ਮੁਰੀਦ ਬਣ ਗਏ। ਸ਼ੇਖ ਸੁਹਰਾਵਰਦੀ ਨੇ ਆਖਿਆ ਕਿ ਇਹ ਜਵਾਕ ਹੈਗਾ ਸੁੱਕੀ ਲੱਕੜ ਵਾਂਗ, ਇਹ ਜਿਹਨੂੰ ਅੱਗ ਲੱਗਣ ਵਾਲਾ। ਮੱਸਾ 17 ਦਿਹਾੜੇ ਬਾਅਦ ਸ਼ੇਖ ਸਾਹਿਬ ਨੇ ਜਵਾਕ ਨੂੰ ਤੋਰਿਆ ਮੁਲਤਾਨ ਇੱਕ ਸੁਹਰਾਵਰਦੀ ਖਾਨਕਾ ਬਣਾਉਣ ਲਈ। ਅੱਗੇ 50 ਸਾਲ ਬਹਾਉਦੀਨ ਜ਼ਕਾਰਿਆ ਨੇ ਮੁਲਤਾਨ ਅਤੇ ਉੱਚਤਾ ਰੂਹਾਨੀ ਰਾਜ ਕੀਤਾ ਸੀ। ਸੁਹਰਾਵਰਦੀ ਤਹਿਜ਼ੀਬ ਜਮੀ ਬਗਦਾਦ ਦੇ ਵਿੱਚ ਹੈ, ਜਿੱਥੇ ਅਬੂ ਹਫਸ ਨੇ ਸੁਲਤਾਨ ਦੇ ਨੇੜੇ ਇੱਕ ਆਲੀਸ਼ਾਨ ਜੀਵਨ ਜੀਵਿਆ। ਅਬੂ ਹਫਸ ਦੇ 5 ਖਲੀਫੇ ਹਿੰਦ ਵਿੱਚ ਵਸੇ, ਪਰ ਜ਼ਕਾਰਿਆ ਉਸ ਵਿੱਚੋਂ ਸਭ ਤੋਂ ਸਫਲ ਸਨ। ਸੁਹਰਾਵਰਦੀ ਸਿਲਸਿਲੇ ਦੇ ਉਸੂਲ ਅਵਾਰਿਫ ਅਲ ਮਾਰਿਫ ਵਿੱਚ ਲਿਖੇ ਗਏ ਸੀਗੇ, ਅਤੇ ਨਾਲ ਦੇ ਨਾਲ ਸ਼ੇਖ ਜ਼ਕਾਰਿਆ ਨੇ 2 ਵੱਡੀਆਂ ਕਿਤਾਬਾਂ ਸਾਨੂੰ ਵਿਰਸੇ ਵਿੱਚ ਦਿੱਤੀਆਂ, ਖੁਲਾਸਾਤੁਲ ਅਰਫੀਨ ਅਤੇ ਅਲ ਦੌਰਾਤ। ਉਹ ਚਾਹੁੰਦੇ ਸਨ ਕਿ ਆਪਣੇ ਮੁਰੀਦ ਰਸਮ ਰਿਵਾਜ ਕਰਾਂ ਇਸਲਾਮੀ ਕਾਨੂੰਨ ਮੁਤਾਬਕ। ਇਸ ਕਰਕੇ ਰੂਹਾਨੀ ਮਸ਼ਕਾਂ ਬਣਾਈਆਂ, ਜ਼ਿਕਰ ਅੱਲਾ ਦਾ ਨਾਂ ਯਾਦ ਕਰਨ, ਵਕ ਜ਼ਿਕਰ ਸੀਗੇ ਹਰ ਵਕਤ ਲਈ। ਜ਼ਿਕਰ ਦਿਲ ਦਾ ਸਾਰਾ ਮਲ ਸਾਫ਼ ਕਰਦਾ ਹੋਣਾ ਅਤੇ ਮੁਰੀਦ ਨੂੰ ਅੱਲਾ ਦੀ ਰਾਹ ਵਕਾਉਣਾ। ਜ਼ਕਾਰਿਆ ਇਸ ਜਗ ਦੇ ਸ਼ੇਖ ਸਨ, ਆਮ ਤਰੀਕੇ ਨਾਲ ਖਾਂਦੇ ਸਨ ਅਤੇ ਮੰਨਦੇ ਸਨ ਇੱਕ ਦਰਮਿਆਨ ਵਾਲੀ ਜ਼ਿੰਦਗੀ। ਸ਼ੇਖ ਸਾਹਿਬ ਠੀਕ ਸਮਾਂ ਰੱਖਦੇ ਸਨ ਮੁਲਾਕਾਤਾਂ ਲਈ, ਆਪਣੇ ਮੂਹਰੇ ਕੋਈ ਝੁਕਣ ਲਈ ਰਾਜ਼ੀ ਨਹੀਂ ਸਨ। ਮਜ਼ਹਬ ਦੇ ਬਾਹਰੀ ਰੂਪ, ਨਮਾਜ਼ ਦੇ ਦੁਰੁਸਤ ਤਰੀਕੇ ਉਹਨਾਂ ਲਈ ਜ਼ਰੂਰੀ ਸੀ। ਜ਼ਕਾਰਿਆ ਆਮ ਜਨੇ ਲਈ ਮਹਿਮਾਨ ਨਵਾਜ਼ ਨਹੀਂ ਸਨ, ਕਲੰਦਰਾਂ ਨੂੰ ਅੰਦਰ ਆਉਣ ਨਹੀਂ ਦਿੰਦੇ ਸਨ। ਖਾਨਕਾਹ ਵਿੱਚ ਹਰ ਇੱਕ ਰਹਿਣ ਵਾਲਾ ਆਪਣੇ ਵੱਖ ਕਮਰੇ ਵਿੱਚ ਰਹਿੰਦਾ ਸੀ ਅਤੇ ਸਿਰਫ ਸੱਦੇ ਹੋਏ ਲੋਕ ਸ਼ੇਖ ਸਾਹਿਬ ਦੇ ਨਾਲ ਖਾ ਸਕਦੇ ਸਨ। ਫਤੂਹ ਬਿਨ ਮਾਗੀ ਖੈਰਾਤ ਉਹਨਾਂ ਦੀ ਖਾਨਕਾਹ ਵੱਲ ਵਗੀ ਜਾਂਦੀ ਸੀ। ਦੌਲਤ ਖਜ਼ਾਨੇ ਵਿੱਚ ਰੱਖੀ ਗਈ ਸੀ ਅਤੇ ਧਿਆਨ ਨਾਲ ਖਰਚ ਕੀਤੀ ਜਾਂਦੀ ਸੀ। ਜਦੋਂ 50,000 ਸੋਨੇ ਦੇ ਟੰਕੇ ਗਵਚ ਕੇ ਉਹ ਇੰਨਾ ਵੱਡਾ ਖਾਟਾ ਨਹੀਂ ਲੱਗਿਆ। ਜਾਗੀਰਦਾਰੀ ਮਾਲ ਲੱਭਦਿਆਂ ਅਨਾਜ ਸੁਹਰਾਵਰਦੀ ਕੰਧਾਂ ਦੇ ਉੱਚੇ ਹੋਏ। ਲੋਕ ਗੱਲਾਂ ਬਹੁਤ ਕਰਦੇ ਸਨ ਦੌਲਤ ਦੀਆਂ, ਪਰ ਸ਼ੇਖ ਸਾਹਿਬ ਦਾ ਕਹਿਣ ਸੀਗਾ ਕਿ ਦੌਲਤ ਪਾਉਣ ਨਹੀਂ, ਸਿਰਫ ਗਲਤ ਖੰਮ ਤੇ ਲਗਾਉਣ ਰੂਹਾਨੀ ਤਰੱਕੀ ਰੁਕ ਦਿੰਦਾ ਸੀ। ਸ਼ੇਖ ਜ਼ਕਾਰਿਆ ਦੇ ਵੇਲੇ ਹਿੰਦ 4 ਹਿੱਸਿਆਂ ਵਿੱਚ ਵੰਡਿਆ ਗਿਆ ਸੀ। ਕਬੂਚਾ ਸਿੰਧ ਦਾ ਰਾਜ ਕਰ ਰਹੇ ਸਨ, ਜਿਹਦੇ ਵਿੱਚ ਮੁਲਤਾਨ ਪਿਆ, ਅਤੇ ਦਿੱਲੀ ਦੇ ਸੁਲਤਾਨ ਸਨ ਇਲਤੁਤਮਿਸ਼। ਉਹ ਸਾਰਾ ਮੁਲਕ ਕਬਜ਼ਾ ਕਰਨਾ ਚਾਹੁੰਦੇ ਸਨ ਅਤੇ ਜ਼ਕਾਰਿਆ ਉਹਨਾਂ ਦੇ ਪੱਖ ਵਿੱਚ ਖੜੇ। ਦੋਵੇਂ ਬਗਦਾਦ ਦਾ ਰੂਹਾਨੀ ਤਾਲੁਕ ਸੀ। ਜ਼ਕਾਰਿਆ ਖੁੱਲੇ ਆਖਦੇ ਸਨ ਇਲਤੁਤਮਿਸ਼ ਨੂੰ ਮੁਲਤਾਨ ਦਾ ਹਮਲਾ ਕਰਨ, ਅਤੇ ਜਦੋਂ ਕਬੂਚਾ ਨੇ ਇਹੋ ਜਿਹੀ ਚਿੱਠੀ ਪੜ੍ਹੀ, ਉਹਨਾਂ ਨੇ ਸ਼ੇਖ ਸਾਹਿਬ ਅਤੇ ਕਾਜ਼ੀ ਸ਼ਰਫੁਦੀਨ ਨੂੰ ਬੁਲਾਇਆ। ਜ਼ਕਾਰਿਆ ਮੰਨੇ ਕਿ ਚਿੱਠੀ ਲਿਖੀ ਸੀ, ਪਰ ਉਹਨਾਂ ਨੂੰ ਰਿਹਾ ਕੀਤਾ ਗਿਆ ਸੀ। ਕਾਜ਼ੀ ਸਾਹਿਬ, ਉਹਨਾਂ ਦਾ ਕਤਲ ਕੀਤਾ ਗਿਆ ਸੀ। ਜੇ ਹੱਥ ਲਗਾਇਆ ਜ਼ਕਾਰਿਆ ਤੇ ਫਿਰ ਹਫਰਾ ਦਫਰੀ ਹੋ ਜਾਣੀ ਸੀ ਮੁਲਤਾਨ ਦੇ ਵਿੱਚ। ਆਖਿਰਕਾਰ ਇਲਤੁਤਮਿਸ਼ ਮੁਲਤਾਨ ਪਹੁੰਚੇ ਅਤੇ ਉਹਨਾਂ ਨੇ ਜ਼ਕਾਰਿਆ ਨੂੰ ਸਾਰੇ ਹਿੰਦ ਦਾ ਸ਼ੇਖ ਉਲ ਇਸਲਾਮ ਬਣਾਇਆ। ਸ਼ੇਖ ਸਾਹਿਬ ਦੀ ਇੰਨੀ ਦੌਲਤ ਸੀ ਕਿ ਜਦੋਂ ਮੌਂਗਲ ਹਮਲਾਵਰ ਮੁਲਤਾਨ ਪਹੁੰਚੇ, ਉਹਨਾਂ ਨੇ ਆਪਣੀ ਜੇਬ ਤੋਂ ਇੰਨਾ ਪੈਸਾ ਦਿੱਤਾ ਕਿ ਖੁਸ਼ ਹੋ ਕੇ ਪਰਦੇਸੀ ਛੇਤੀ ਆਪਣੇ ਮੁਲਕ ਵੱਲ ਤੁਰੇ ਜਾਣੇ ਲੱਗੇ। ਜਿਵੇਂ ਸੁਹਰਾਵਰਦੀ ਸਿਲਸਿਲਾ ਚਿਸ਼ਤੀ ਸਿਲਸਿਲੇ ਦਾ ਮੂਲ ਬਹਾਰ ਸੀ। ਸਰਹੱਦ ਤੋਂ ਤੁਰਕ ਅੱਗੇ ਖੁਰਾਸਾਨ ਵਿੱਚ ਅਬੂ ਇਸ਼ਕ ਸ਼ਾਮੀ ਹੈਰਤ ਦੇ ਕੋਲ ਚਿਸ਼ਤ ਵਿੱਚ ਵਸੇ। 8ਵੀਂ ਚਿਸ਼ਤੀ ਖਲੀਫਾ ਮੁਈਨੁਦੀਨ ਸਿੱਜੀ ਅਰਬ ਮੁਲਕਾਂ ਵਿੱਚ ਘੁੰਮਦਿਆਂ ਸੁਹਰਾਵਰਦੀ ਅਬੂ ਹਫਸ ਨਾਲ ਮਿਲੇ, ਪਰ 12ਵੀਂ ਸਦੀ ਦੇ ਆਖਰੀ ਵਰੇ
ਚਿਸ਼ਤਿਕ ਜੰਗੀ ਮੈਦਾਨ ਸੀ। ਇਸ ਮਾਰੇ ਮੁਈਨੁਦੀਨ ਸਿੱਧੀ ਬਹੁਤ ਦੱਖਣ ਤੁਰ ਕੇ ਅਜਮੇਰ ਵਿੱਚ ਵਸੇ। ਮੁਈਨੁਦੀਨ ਦੇ ਇੰਤਕਾਲ ਤੋਂ ਬਾਅਦ ਉਹਨਾਂ ਦਾ ਖਲੀਫਾ ਲਾਹੌਰੀ ਹਮੀਦੁਦੀਨ ਨੇ ਸਿਲਸਿਲੇ ਦੇ ਉਸੂਲ ਇਕੱਠ ਕੀਤੇ ਸੀਗੇ। ਉਹਨਾਂ ਨੇ ਅਹਿੰਸਾ ਮੰਨ ਕੇ ਸ਼ਾਕਾਹਾਰੀ ਹੋਣ ਸਿਖਾਇਆ ਅਤੇ ਗੋਸ਼ਤ ਵੰਡਣ ਦੀ ਪਾਬੰਦੀ ਲਗਾ ਦਿੱਤੀ। ਦਰਵੇਸ਼ਾਂ ਦੇ ਜਨਾਜ਼ੇ ਦੇ ਬਾਅਦ ਉਹ ਸੀ ਇਹ ਜਿਹੜਾ ਫਕਰ, ਇਹ ਜਾਂ ਗਰੀਬੀ ਦੀ ਸ਼ਰਾਫਤ ਸੁਕਾਉਣ ਲੱਗਿਆ। ਫਰੀਦੁਦੀਨ ਗੰਜ ਸ਼ੱਕਰ ਨੇ ਚਿਸ਼ਤੀ ਸਿਲਸਿਲਾ ਮਸ਼ਹੂਰ ਬਣਾਇਆ ਸਾਰੇ ਹਿੰਦ ਵਿੱਚ। ਉਹ ਵੀ ਮੁਲਤਾਨ ਦੇ ਕੋਲ ਖੈਤਵਾਲ ਵਿੱਚ ਜੰਮੇ। ਖੁਦ ਕਾਜ਼ੀ ਦਾ ਮੁਲਤਾਨ ਦੇ ਮਦਰਸੇ ਵਿੱਚ ਉਹ ਚਿਸ਼ਤੀ ਆਕਾ ਕੁਤੁਬੁਦੀਨ ਬਖਤਿਆਰ ਖੱਕੀ ਨਾਲ ਮਿਲੇ, ਜਿਨ੍ਹਾਂ ਨੇ ਉਹਨਾਂ ਨੂੰ ਸਿਲਸਿਲੇ ਵਿੱਚ ਸ਼ੁਰੂ ਕੀਤਾ ਸੀ। ਬਾਬਾ ਫਰੀਦ ਮਸ਼ਹੂਰ ਸਨ ਆਪਣੀਆਂ ਤਪੱਸਿਆਵਾਂ ਲਈ ਅਤੇ ਸ਼ਾਇਦ ਉਹ ਕੱਲਾ ਦੇ ਸੂਫੀ ਸੀ ਜਿਨ੍ਹਾਂ ਨੇ ਛਿੱਲਾ ਮਖੂਸ ਪੁੱਟਾ ਲਟਕਣਾ ਪੂਰਾ ਕੀਤਾ ਸੀ। ਬਾਬਾ ਫਰੀਦ ਪਹਿਲਾ ਹਾਂਸੀ ਅੱਜ ਦੇ ਹਰਿਆਣੇ ਵਿੱਚ ਵਸੇ, ਫਿਰ ਅਜੋਦਨ ਅੱਜ ਦੀ ਸਰਹੱਦ ਤੇ, ਜਿਹੜਾ ਸਦੀਆਂ ਬਾਅਦ ਹਾਕਪਟਨ ਦੇ ਨਾਂ ਤੋਂ ਜਾਣਿਆ ਲੱਗਿਆ। ਜ਼ਕਾਰੀਆ ਦੇ ਉਲਟ ਫਰੀਦ ਇੱਕ ਨਿੱਕੇ ਜਿਹੇ ਘਰ ਦੇ ਵਿੱਚ ਰਹਿੰਦੇ ਸਨ। ਜਦੋਂ ਖਾਨਦਾਨ ਵੱਡਾ ਹੋਇਆ ਵਾਰੀ ਵਾਰੀ ਉਹਨਾਂ ਦੇ ਘਰ ਵਾਲੇ ਭੁੱਖੇ ਪਿਆਸੇ ਮਰਨ ਵਾਲੇ ਸਨ। ਗੰਦੇ ਲੀਰੇ ਪਹਿਨਦੇ ਸੀਗੇ। ਚਿਸ਼ਤੀਆ ਦਾ ਨਜ਼ਰੀਆ ਇੰਨਾ ਵੱਖਰਾ ਨਹੀਂ ਸੀ ਸੁਹਰਾਵਰਦੀਆ ਤੋਂ। ਫਰੀਦ ਸੁਹਰਾਵਰਦੀ ਦੀ ਕਿਤਾਬ ਹਵਾਰਿਫ ਅਲ ਮਾਰਿਫ ਦਾ ਜ਼ਿਕਰ ਕਰਦੇ ਸਨ ਆਪਣੀ ਸਿੱਕਿਆਂ ਵਿੱਚ, ਪਰ ਦੋਵੇਂ ਵੱਖਰੇ ਹੋ ਗਏ ਤਰੀਕੇ ਵਿੱਚ। ਫਰੀਦ ਨੇ ਆਪਣੀਆਂ ਸਿੱਕਿਆਵਾਂ ਵਿੱਚ ਜ਼ੋਰ ਦਿੱਤਾ ਫਖਰ ਨੂੰ, ਗਰੀਬੀ ਦੀ ਜ਼ਿੰਦਗੀ ਅਤੇ ਤਵੱਕੁਲ ਤਖਾਵਤ ਦਾ ਅਹਿਸਾਸ। ਉਹ ਚਾਹੁੰਦੇ ਸਨ ਕਿ ਆਪਣੇ ਮੁਰੀਦ ਗਰੀਬੀ ਅਤੇ ਤਪੱਸਿਆ ਦੀ ਜ਼ਿੰਦਗੀ ਮੰਨ ਜਾਵੇ ਅਤੇ ਇਕੱਲੇ ਆਪ ਦਵਾ ਅੱਲਾ ਨੂੰ। ਦੌਲਤ ਭਾਰੀ ਲੱਗਦੀ, ਰੂਹਾਨੀ ਉਮੀਦਾਂ ਤੇ ਅਤੇ ਰੂਹ ਤੇ ਲਗਾਮ ਪਾਈ ਜਾਂਦੀ। ਅਸੀਂ ਦਸਤਖਤਾਂ ਵਿੱਚ ਚਿਸ਼ਤੀ ਖਾਨਕਾ ਦੀ ਤਸਵੀਰ ਵੇਖ ਸਕਦੇ ਹਾਂ। ਹਰ ਮੁਰੀਦ ਨੂੰ ਬਾਬਾ ਫਰੀਦ ਦੀ ਖਿਦਮਤ ਕਰਨੀ ਪੈਣੀ ਸੀ ਅਤੇ ਇੱਕ ਦੂਜੇ ਦੇ ਨਾਲ ਖਾਨਕਾ ਸਾਂਭਦੇ ਸਨ। ਸਾਰੇ ਜਣੇ ਇਕੱਠੇ ਰਹਿੰਦੇ ਇੱਕ ਲੰਮੇ ਕਮਰੇ ਦੇ ਵਿੱਚ। ਦਮ ਥੱਲੇ ਮੁਰੀਦ ਆਪਣੀਆਂ ਚੀਜ਼ਾਂ ਰੱਖਦੇ ਸਨ, ਸੋ ਜਾਂਦੇ, ਪੜ੍ਹਾਈ ਕਰਦੇ, ਦੁਆ ਕਰਦੇ ਨਾਲ ਅਤੇ ਜੋ ਵੀ ਰੋਟੀ ਰਹਿ ਜਾਂਦੀ ਸੀ ਉਹ ਵੀ ਨਾਲ ਖਾਂਦੇ ਸੀਗੇ। ਜੇ ਰੋਟੀ ਨਹੀਂ ਹੁੰਦੀ ਨਾਲ ਭੁੱਖੇ ਰਹਿੰਦੇ ਸਨ। ਇਸ ਕਰਕੇ ਲੰਗਰ ਖਾਣਾ ਗਰੀਬਾਂ ਲਈ ਵੰਡਣ ਸੂਫੀ ਖਾਨਕਾ ਵਿੱਚ ਸ਼ੁਰੂ ਹੋਇਆ। ਫਰੀਦ ਦਾ ਦਿਨ ਸਵੇਰੇ ਸਵੇਰੇ ਸ਼ੁਰੂ ਹੁੰਦਾ ਸੀ। ਫਜਰ ਨਮਾਜ਼ ਤੋਂ ਬਾਅਦ ਉਹ ਸਜਦੇ ਵਿੱਚ ਰਹਿੰਦੇ ਸਨ 2 ਘੰਟੇ। ਇਹ ਸਮਾਂ ਉਹਨਾਂ ਦੇ ਕਮਰੇ ਦਾ ਬੂਹਾ ਬੰਦ ਰਹਿੰਦਾ ਸੀ। ਜ਼ੋਰ ਨਮਾਜ਼ ਤੋਂ ਬਾਅਦ ਉਹ ਹਰ ਜਨ ਦੇ ਨਾਲ ਮਿਲਦੇ ਸਨ ਜਦ ਤੱਕ ਉਹਨਾਂ ਦਾ ਮਸਲਾ ਠੀਕ ਹੋਇਆ। ਮੁਲਾਕਾਤਾਂ ਤੋਂ ਬਾਅਦ ਉਹ ਵਾਪਸ ਜਾਂਦੇ ਸਨ ਦੁਆ ਅਤੇ ਧਿਆਨ ਦੇਣ। ਰਾਤੀ ਇਫਤਾਰ ਬਾਅਦ ਉਹ ਇੱਕ ਬਜ਼ੁਰਗ ਨੂੰ ਪੁੱਛਦੇ ਸਨ ਦਿਨ ਦੇ ਸਾਰੇ ਵਾਕਿਏ। ਸਾਡੀ ਅੱਜ ਦੀ ਸੋਚ ਦੇ ਉਲਟ ਖਾਨਕਾ ਦੇ ਆਉਣ ਵਾਲੇ ਹਿੰਦੂ ਜਨੇ ਨਹੀਂ ਸੀਗੇ। ਨਵੇਂ ਮੁਸਲਮਾਨ ਮੱਧ ਵਰਗ ਦੇ ਬੰਦੇ ਸਨ, ਉਲੇਮਾ, ਦਫ਼ਤਰੀ, ਵਪਾਰੀ। ਉਹਨਾਂ ਨੂੰ ਚਿਸ਼ਤੀ ਖਾਨਕਾ ਵਿੱਚ ਦਿਸੀ ਕੁਝ ਪਨਾਹ। ਭੱਜੇ ਆਏ ਸੀਗੇ ਬਾਹਰ ਦੀ ਜ਼ਿੰਦਗੀ ਦੀਆਂ ਸਾਰੀਆਂ ਫਿਕਰਾਂ ਕੋਲੋਂ, ਦੁਨੀਆ ਛੱਡੀ ਕੁਝ ਅਮਨ ਪਾਉਣ ਵਾਸਤੇ। ਬਾਬਾ ਫਰੀਦ ਸਿਆਣੇ ਹੋ ਗਏ ਮਸਲੇ ਹੱਲ ਕਰਨ, ਧੀਆਂ ਵਿਆਹੁਣ, ਮਸੂਲ ਸੁਧਾਰਨ ਅਤੇ ਗਰੀਬੀ ਕੁਝ ਘੱਟ ਕਰਨ। ਲੋਕ ਤਵੀਜ਼ ਮੰਗਦੇ ਸਨ ਜਿਹੜੇ ਖੂਬ ਵੰਡੇ ਜਾਂਦੇ ਸਨ।
ਬਾਬਾ ਫਰੀਦ ਦਾ ਇੱਕ ਖਲੀਫਾ ਸੀ, ਮੌਲਾਨਾ ਜਮਾਲੁਦੀਨ, ਜਿਹੜਾ ਇੱਕ ਖਾਤਿਬ ਸੀ। ਉਹਦੇ ਲਈ ਇੱਕ ਸ਼ਰਤ ਰੱਖੀ ਸੀ, ਜੇ ਹੋਰ ਰੂਹਾਨੀ ਤਰੱਕੀ ਕਰਨਾ ਚਾਹੁੰਦਾ ਸੀ, ਉਹਨੂੰ ਹਕੂਮਤ ਦਾ ਪੇਸ਼ਾ ਛੱਡਣਾ ਪਵੇਗਾ। ਮਨੀ ਸ਼ਰਤ ਜਮਾਲੁਦੀਨ। ਕੁਝ ਸਮਾਂ ਬਾਅਦ ਉਹਦੀ ਨੌਕਰਾਨੀ ਨੇ ਬਾਬਾ ਫਰੀਦ ਨੂੰ ਦੱਸਿਆ ਕਿ ਮਾਲਿਕ ਗੱਲ ਮੰਨ ਕੇ ਪਿੰਡ, ਜਾਇਦਾਦ ਅਤੇ ਪੇਸ਼ਾ ਛੱਡ ਕੇ ਹੁੱਕੇ ਮਰ ਰਹੇ ਸਨ। ਫਰੀਦ ਬੋਲੇ, ਅੱਲਾ ਦਾ ਸ਼ੁਕਰ, ਜਮਾਲ ਖੁਸ਼ ਰਹੇਗਾ। ਜੰਗ ਜਿੱਤ ਕੇ ਦਿੱਲੀ ਸੁਲਤਾਨ ਰਾਜ ਕਰਨ ਲੱਗੇ। ਪੂਰੇ ਹਿੰਦ ਵਿੱਚ ਸੁਲਤਾਨ ਦੇ ਸਾਇਆ ਉਲੇਮਾ ਦੀ ਤਾਕਤ ਵਧੀ ਜਾ ਰਹੀ ਸੀ। ਕੋਈ ਵੀ ਬੰਦਾ ਮਜ਼ਹਬੀ ਉਲਮ ਲੱਭ ਕੇ ਉਲੇਮਾ ਬਣ ਸਕਦਾ ਸੀ। ਅਕਸਰ ਉਹ ਆਪਣੇ ਘਰ ਜਾਂ ਮਸਜਿਦ ਵਿੱਚ ਸਿਖਾਉਂਦੇ ਸਨ। ਬਥੇਰੇ ਉਲੇਮਾ ਉਸਤਾਦ ਬਣ ਗਏ ਅਤੇ ਕੁਝ ਮਜ਼ਹਬੀ ਇਮਾਰਤਾਂ ਦੀ ਨਿਗਾਹ ਕਰਦੇ ਸਨ। ਮਸਜਿਦ ਦੇ ਖਤੀਬ ਅਤੇ ਇਮਾਮ ਉਲੇਮਾ ਵਿੱਚੋਂ ਚੁਣੇ ਗਏ ਸਨ, ਪਰ ਦੂਜੇ ਸ਼ਹਿਰੀ ਕਾਜ਼ੀ ਬਣ ਗਏ। ਕਾਜ਼ੀ ਕਦੇ ਖਾਨਦਾਨੀ ਕੰਮ ਹੋਇਆ ਸੀ ਤਾਂ ਪੁੱਤਾਂ ਨੂੰ ਦਰਜਾ ਦਿੱਤਾ ਜਾਂਦਾ ਜਦੋਂ ਪਿਓ ਲੰਘਦਾ ਸੀ। ਉਹਨਾਂ ਦਾ ਨਿੱਤ ਦਾ ਕੰਮ ਇਸ ਵੇਲੇ ਸੀ ਆਜ਼ਾਦੀ ਮੁਕੱਦਮਿਆਂ ਦੇ ਫੈਸਲੇ ਸੁਣਾਉਣ। ਕਦੀ ਕਾਜ਼ੀ ਬਾਜ਼ ਬਣ ਕੇ ਘੁੰਮਦੇ ਸਨ। ਸੁਲਤਾਨ ਵੇਲੇ ਸਭ ਤੋਂ ਮਸ਼ਹੂਰ ਸਨ ਕਾਜ਼ੀ ਮਿਨਾਜ ਉਸਰਾਜ। ਸੋਮਵਾਰ ਨੂੰ ਲੋਕ ਆਉਂਦੇ ਸਨ ਉਹਨਾਂ ਦੀ ਤਸਕੀਰ ਦੇ ਲਈ, ਜਿਹਦੇ ਵਿੱਚ ਜੋ ਸੂਰੇ ਸੁਣਾਏ ਤਾਂ ਮੁਸਲਮਾਨਾਂ ਨੂੰ ਯਾਦ ਕਰਾਉਣ ਕੁਰਾਨ ਦੇ ਉਸੂਲ। ਮਿਨਾਜ ਦੀਆਂ ਗੱਲਾਂ ਇੰਨੀਆਂ ਜਜ਼ਬਾਤੀਆਂ ਸੀਗੀਆਂ ਕਿ ਉਹਨਾਂ ਨੂੰ ਸੁਣ ਕੇ ਨਿਜ਼ਾਮੁਦੀਨ ਔਲੀਆ ਖੁਦ ਗਵਾਚਦੇ ਸਨ। ਆਪਣੀਆਂ ਗੱਲਾਂ ਪੇਸ਼ ਕਰਕੇ ਲੋਕਾਂ ਨੂੰ ਰੁਲਾਉਂਦੇ ਸਨ। ਸੁਲਤਾਨ ਮਿਨਾਜ ਦਾ ਫਾਇਦਾ ਚੱਕਿਆ ਸੀ ਦੋਵੇਂ ਮਕਸਦਾਂ ਲਈ, ਗਦਾਰਾਂ ਨੂੰ ਸ਼ਾਂਤ ਕਰਾਉਣ ਅਤੇ ਵਫਾਦਾਰਾਂ ਦਾ ਜੋਸ਼ ਜਗਾਉਣ ਮੌਂਗਲ ਹਮਲਾਵਰਾਂ ਸਾਹਮਣੇ। ਪਰ ਉਲੇਮਾ ਦੀ ਕਾਨੂੰਨੀ ਤਸਦੀਕ ਨਾਲੋਂ ਸੂਫੀਆਂ ਦੀਆਂ ਬਰਕਤਾਂ ਹੋਰ ਵੀ ਜ਼ਰੂਰੀ ਸੀਗੀਆਂ ਸੁਲਤਾਨਾਂ ਲਈ। ਸੂਫੀਆਂ ਦੀ ਜ਼ੁਬਾਨ ਕਿ ਕੌਣ ਰਾਜ ਕਰੇਗਾ ਅਤੇ ਕੌਣ ਮੁੱਕ ਜਾਵੇਗਾ ਬਹੁਤ ਧਿਆਨ ਦਿੰਦੇ ਸਨ ਸੁਲਤਾਨ। ਨਾਲ ਦੇ ਨਾਲ ਸੁਲਤਾਨ ਸੂਫੀ ਸ਼ੇਖਾਂ ਦੇ ਹੁਕਮ ਮੰਨਦੇ ਸਨ। ਔਕੜ ਸਿਰਫ ਹੋਈ ਜਦੋਂ ਇੱਕ ਸੂਫੀ ਆਪ ਆਪਣੀ ਔਕਾਤ ਨਾਲੋਂ ਵੱਡਾ ਸਮਝਣ ਲੱਗਿਆ। ਇਸ ਕਰਕੇ ਸੂਫੀ ਦਿੱਲੀ ਕੋਲੋਂ ਦੂਰ ਰੱਖਣ ਜੋਗਾ ਸਮਝੇ ਸੁਲਤਾਨ। ਨਾਲ ਦੇ ਨਾਲ ਸੂਫੀ ਤਰੀਕਾ ਸੀ ਇੱਕ ਹਾਲ ਵਿੱਚ ਰਹਿਣਾ, ਰੱਬ ਦੇ ਕੋਲ, ਰੱਬ ਵੇਖਣ, ਸੁਣਨ, ਮਹਿਸੂਸ ਕਰਨ। ਅਤੇ ਇਸ ਕਰਕੇ ਉਲੇਮਾ ਦਾ ਸ਼ੱਕ ਸੀ ਕਿ ਇਹ ਇਸਲਾਮ ਤੋਂ ਬਾਹਰ ਲੰਘਣ ਵਾਲਾ ਸੀ। ਇਸ ਵੇਲੇ ਬਹੁਤ ਘੱਟ ਉਲੇਮਾ ਸੂਫੀਆ ਦਾ ਜਾਇਜ਼ਾ ਦਾ ਸਵਾਲ ਕੀਤਾ, ਪਰ ਕੁਝ ਸਨ ਜਿਨ੍ਹਾਂ ਨੇ ਸਮਾਂ, ਇਬਾਦਤ ਵਿੱਚ ਸੰਗੀਤ ਇਤਰਾਜ਼ ਕੀਤਾ। ਸੁਲਤਾਨ ਇਲਤੁਤਮਿਸ਼ ਦੇ ਵੇਲੇ ਦਿੱਲੀ ਉਲੇਮਾ ਦਾ ਸ਼ਹਿਰ ਬਣਨ ਜਾ ਰਿਹਾ ਸੀ। 100 ਸਾਲ ਬਾਅਦ ਇਸਲਾਮ ਦਾ ਮਰਕਜ਼ ਲਾਹੌਰ ਕੋਲੋਂ ਦਿੱਲੀ ਵੱਲ ਲੰਘ ਰਿਹਾ ਸੀ। ਇਸ ਵੇਲੇ ਦੇ ਮੁਸਲਮਾਨ ਹਾਵੇ ਸੁਲਤਾਨ, ਉਲੇਮਾ, ਸੂਫੀ ਜਾਂ ਮੁਰੀਦ ਪਰਦੇਸੀ ਹੁੰਦੇ ਸਨ। ਉਹ ਹਿੰਦ ਦੀ ਸਰਹੱਦ ਤੋਂ ਅੱਗੇ ਆਏ, ਅੱਜ ਤਾਂ ਅਫਗਾਨਿਸਤਾਨ, ਈਰਾਨ ਅਤੇ ਹੋਰ ਵੀ ਦੂਰ। ਅਤੇ ਜੋ ਅੱਜ ਉਹ ਆਪਣੇ ਮੁਲਕ ਛੱਡ ਕੇ ਆਏ, ਰੋਜ਼ੀ ਰੋਟੀ ਅਤੇ ਕੁਝ ਅਮਨ ਦੇ ਲਈ। ਪਰ ਉਹ ਇੱਕ ਮੁਲਕ ਦੇ ਵਿੱਚ ਵਸੇ ਜਿੱਤੇ ਸਾਰੇ ਪਾਸੇ 1000 ਸਾਲ ਪੁਰਾਣਾ ਧਰਮ ਦਿਸਿਆ ਉਹਨਾਂ ਨੂੰ। ਫਿਰ ਮੁਸਲਮਾਨਾਂ ਨੇ ਕੀ ਸੋਚਿਆ ਹਿੰਦੂਆਂ ਬਾਰੇ ਅਤੇ ਹਿੰਦੂਆਂ ਨੇ ਕੀ ਰਾਏ ਰੱਖੀ ਮੁਸਲਮਾਨਾਂ ਦੀ। ਅਲ-ਬਰੂਨੀ ਉਜ਼ਬੈਕ ਸਨ, ਜਿਹੜੇ ਗਜ਼ਨੀ ਤੋਂ ਆਏ ਮਹਿਮੂਦ ਦੇ ਨਾਲ। ਲੜਕੇ ਬੰਦੇ ਨਹੀਂ ਸੀਗੇ, ਉਹ ਲਕਾਰੀ ਸਨ ਅਤੇ ਭਾਰਤ
ਵੇਖਦਿਆਂ ਅਲਬਰੂਨੀ ਨੇ ਲਿਖ ਕੇ ਆਖੀ, ਹਿੰਦੂ ਸਾਡੇ ਕੋਲੋਂ ਵੱਖ ਹੁੰਦੇ ਨੇ ਹਰ ਗੱਲ ਦੇ ਵਿੱਚ। ਪਹਿਲਾ ਵੱਡਾ ਫਰਕ ਹੈਗਾ ਜ਼ੁਬਾਨ। ਇੱਕ ਪਰਦੇਸੀ ਲਈ ਸੰਸਕ੍ਰਿਤ ਸਿੱਖਣੀ ਬਹੁਤ ਔਖੀ ਹੁੰਦੀ, ਪਰ ਇਹਦੇ ਨਾਲੋਂ ਵੱਧ ਹੁੰਦਾ ਮਜ਼ਹਬ ਦਾ ਫਰਕ। ਅਸੀਂ ਕੁਛ ਨਹੀਂ ਮੰਨਦੇ ਜਿਹੜੇ ਉਹ ਮੰਨਦੇ ਹਨ, ਅਤੇ ਉਹ ਕੁਛ ਨਹੀਂ ਮੰਨਦੇ ਜਿਹੜੇ ਅਸੀਂ ਮੰਨਦੇ ਹਾਂ। ਹਿੰਦੂ ਆਪੋ ਵਿੱਚ ਨਹੀਂ ਲੜਦੇ, ਸਗੋਂ ਬਹੁਤ ਖੋਰੇ ਹੁੰਦੇ ਪਰਦੇਸੀਆਂ ਨਾਲ, ਜਿਨ੍ਹਾਂ ਨੂੰ ਕਹਿੰਦੇ ਹਨ ਮਲੇਚ। ਕੋਈ ਵੀ ਰਿਸ਼ਤਾ ਨਹੀਂ ਰੱਖਦੇ ਉਹਦੇ ਨਾਲ, ਭਾਵੇਂ ਵਿਆਹ, ਖਾਣ ਪੀਣ ਜਾਂ ਉੱਠਣ ਬੈਠਣ। ਉਹ ਸੋਚਦੇ ਹਨ ਕਿ ਅਸੀਂ ਆਸ਼ੁੱਧ ਜਾਣੇ ਹੁੰਦੇ। ਕੋਈ ਵੀ ਚੀਜ਼ ਜਿਹੜੀ ਪਰਦੇਸੀ ਫੜਦਾ ਉਹ ਆਸ਼ੁੱਧ ਹੋ ਜਾਂਦੀ। ਉਹ ਆਪਣੇ ਨਿਆਣਿਆਂ ਨੂੰ ਡਰਾਉਂਦੇ ਹਨ ਸਾਡੀ ਨਸਲ ਨਾਲ। ਸਾਡਾ ਪਹਿਨਾਵਾ, ਸਾਡੇ ਰਿਵਾਜ ਸਾਨੂੰ ਸ਼ੈਤਾਨ ਦੀ ਔਲਾਦ ਸਮਝਦੇ ਹਨ। ਜੋ ਵੀ ਮੁਸਲਮਾਨ ਕਰਦੇ ਹਨ ਉਹ ਨੇਕ ਕੰਮ ਦਾ ਪੁੱਟਾ ਹੁੰਦਾ। ਗਜ਼ਨੀ ਦੇ ਬੰਦਿਆਂ ਨੇ ਤਬਾਹੀਆਂ ਮਚਾਈਆਂ ਸੀਗੀਆਂ ਇਹਨਾਂ ਦੇ ਮੁਲਕ ਦੇ ਵਿੱਚ, ਅਤੇ ਇਹਦੇ ਮਾਰੇ ਸਾਨੂੰ ਦਿਲੋਂ ਨਫ਼ਰਤ ਕਰਦੇ ਹਨ। ਨਾਲ ਦੇ ਨਾਲ ਹਿੰਦੂ ਜਨ ਸੋਚਦਾ ਕਿ ਕੋਈ ਦੇਸ਼ ਨਹੀਂ ਹੈ ਆਪਣਾ ਵਾਂਗ, ਕੋਈ ਰਾਜਾ ਨਹੀਂ ਆਪਣਾ ਵਾਂਗ, ਕੋਈ ਧਰਮ ਨਹੀਂ ਆਪਣਾ ਵਾਂਗ, ਅਤੇ ਆਪਣੇ ਸਿਆਣੇ ਛੱਡ ਕੇ ਕਿਸੇ ਨੂੰ ਕੁਝ ਗਿਆਨ ਵੀ ਆਉਂਦਾ ਨਹੀਂ। ਤਿੰਨ ਸੌ ਸਾਲ ਬਾਅਦ ਜਦੋਂ ਇੱਕ ਇਰਾਨੀ ਆਮਿਰ ਖੁਰਦ ਨੇ ਚਿਸ਼ਤੀ ਸ਼ੇਖਾਂ ਬਾਰੇ ਲਿਖਿਆ, ਉਹਨੂੰ ਲੱਗਿਆ ਕਿ ਇਸਲਾਮ ਦਾ ਹਿੰਦ ਵਿੱਚ ਹੋਣਾ ਇੱਕ ਕਰਾਮਾਤ ਸੀ। ਉਹਨਾਂ ਲਈ ਹਿੰਦ ਇੱਕ ਬੇਹੱਦ ਵੱਡਾ ਮੁਲਕ ਸੀ। ਜਿੰਨਾ ਦੂਰ ਕੋਈ ਵੇਖ ਸਕੇ ਉਹਨਾਂ ਸਾਰਾ ਕੁਫਰ। ਜ਼ਿੱਦੀ ਜਨੇ ਇਹ ਜਿਹੜੇ ਬਤੇਰੇ ਦੇਵਤਾ ਮੰਨਦੇ, ਇਹ ਜਿਹੜੇ ਝੁਕਦੇ ਪੱਤਰ ਮੁਰੇ, ਜਿਹੜੇ ਡੰਗਰ ਦੀ ਪੂਜਾ ਕਰਦੇ। ਹੱਲੇ ਜਦੋਂ ਮੁਸਲਮਾਨ ਮੁਲਕ ਵਿੱਚ ਆਏ ਉਹਨਾਂ ਨੇ ਇਸ ਹਨੇਰੇ ਤੇ ਰੋਸ਼ਨੀ ਲਾਈ। ਇਸਲਾਮ ਫੈਲਾਉਣ ਦਾ ਸੱਚਾ ਕੰਮ ਮੁਈਨੁਦੀਨ ਸਿੱਧੀ ਨੇ ਕੀਤਾ। ਇਹ ਜਿਹੜੇ ਮੁਸਲਮਾਨ ਬਣ ਜਾਂਦੇ ਉਹਨਾਂ ਦੀ ਔਲਾਦ ਮੁਸਲਮਾਨ ਹੋਣਗੀ, ਅਤੇ ਜਿਹੜੇ ਦਾਰੁਲ ਹਰਬ ਕੋਲੋਂ ਦਾਰੁਲ ਇਸਲਾਮ ਲਿਆਉਂਦੇ ਉਹ ਸਿੱਧੀ ਦੇ ਮਕਬਰੇ ਤੇ ਇੱਕ ਛਰਾਵਾ ਵਾਂਗ ਹੋਣਾ ਸੀ। ਕਿਆਮਤ ਤੱਕ ਸਿੱਧੀ ਦੀ ਵਿਲਾਇਤ ਅਸਲ ਵਿੱਚ ਸਾਰਾ ਹਿੰਦ ਸੀ। ਉਹਨਾਂ ਦਾ ਮਕਬਰਾ ਦਵਾਈ ਵਰਗਾ ਹੋਣਾ ਸੀ ਮੁਸਲਮਾਨਾਂ ਦੇ ਦੁੱਕੇ ਦਿਲਾਂ ਲਈ। ਆਮਿਰ ਖੁਰਦ ਅਤੇ ਅਲਬਰੂਨੀ ਦੇ ਲੇਖ ਪੜ੍ਹ ਕੇ ਅਸੀਂ ਸਮਝ ਸਕਦੇ ਹਾਂ ਉਸ ਵੇਲੇ ਦੇ ਮੁਸਲਮਾਨਾਂ ਦੀ ਕੀ ਰਾਏ ਸੀ ਹਿੰਦ ਬਾਰੇ। ਇੱਕ ਰਾਏ ਜਿਹੜੀ ਬਦਲ ਨਹੀਂ ਜਾਣੀ ਅੱਗੇ ਦੀਆਂ 7 ਸਦੀਆਂ। ਇਸਲਾਮ ਦਾ ਆਉਣਾ ਕੁਫਰ ਦੇ ਮੁਲਕ ਦੇ ਵਿੱਚ ਇੱਕ ਕਰਾਮਾਤ ਸੀ, ਅਤੇ ਜਿਨ੍ਹਾਂ ਦੇ ਲਈ ਮੁਸਲਮਾਨ ਬਣ ਗਏ ਰੋਸ਼ਨੀ। ਪਰ ਮੁਲਕ ਦੇ ਕਾਫਿਰ ਮੁਸਲਮਾਨਾਂ ਨੂੰ ਫਿਰ ਵੀ ਮਲੇਕ ਸਮਝਦੇ ਸਨ। ਲਾਹੌਰ ਦੇ ਕੋਲ ਇੱਕ ਹਿੰਦੂ ਘਰ ਦੇ ਵਿੱਚ ਜੰਮਿਆ ਇੱਕ ਨਿਆਣਾ ਜਿਹਦਾ ਆਪਣਾ ਵੱਖਰਾ ਸੁਭਾਅ ਸੀ। ਜਵਾਕ ਹੁੰਦੇ ਉਹ ਬਿਨ ਸੋਚ ਕੇ ਮੰਨਿਆ ਨਹੀਂ ਆਪਣੇ ਮਾਪਿਓ ਦੀਆਂ ਰੀਤਾਂ। ਸਭ ਤੋਂ ਸੌਖਾ ਹੋਣਾ ਸੀ ਕਿ ਮੁੰਡਾ ਘਰ ਛੱਡ ਕੇ ਮੁਸਲਮਾਨ ਬਣ ਜਾਵੇ, ਪਰ ਇਹ ਵੀ ਨਹੀਂ ਹੋਇਆ। ਉਹ ਆਪਣੀ ਰਾਹ ਤੁਰਨ ਲੱਗੇ। ਉਸ ਵੇਲੇ ਖਾਜ਼ੀ ਪੰਜਾਬ ਦੇ ਕਸਬਿਆਂ ਵਿੱਚ ਦਿਸਦੇ ਸਨ ਆਪਣੇ ਨੀਲੇ ਰੰਗ ਦੇ ਚੋਗੇ ਪਹਿਨਦਿਆਂ। ਅੱਧੀ ਗ੍ਰੰਥ ਤੋਂ ਸਾਨੂੰ ਪਤਾ ਹੈ ਕਿ ਗੁਰੂ ਨਾਨਕ ਦੀ ਨੀਵੀਂ ਰਾਏ ਸੀ ਖਾਜ਼ੀਆਂ ਦੀ। ਉਹਨਾਂ ਨੂੰ ਸਲਾਹ ਦਿੱਤੀ ਖੁਦਾ ਦਾ ਨਾਂ ਯਾਦ ਰੱਖਣ ਅਤੇ ਹੰਕਾਰ ਛੱਡਣ। ਉਹ ਸੋਚਦੇ ਸਨ ਕਿ ਕਾਜ਼ੀ ਵੱਡੀ ਲੈਂਦੇ, ਕੋਈ ਹੋਰ ਦੇ ਲਫ਼ਜ਼ ਖੱਡੇ ਜਾਂਦੇ, ਝੂਠ ਬਤੇਰੇ ਬੋਲਦੇ ਅਤੇ ਗੰਦਗੀ ਖਾਂਦੇ ਸਨ। ਮੁੱਲਾ ਨੇ ਆਪਣੇ ਘਰ ਮਸੀਤਾਂ ਬਣਾਈਆਂ ਆਪਣੇ ਢਿੱਡ ਭਰਨ। ਨਾਲ ਦੇ ਨਾਲ ਗੁਰੂ ਨਾਨਕ ਮੂਛ ਦੇ ਵਿੱਚ ਹੱਸਦੇ ਸਨ ਪੀਰਾਂ ਨੂੰ।
ਆਪਣੇ ਬਾਬਰਨਾਮੇ ਵਿੱਚ। ਹਜ਼ਾਰਾਂ ਪੀਰਾਂ ਨੇ ਕੋਸ਼ਿਸ਼ ਕੀਤੀ ਬਾਬਰ ਦਾ ਹਮਲਾ ਰੋਕਣ ਠੋਣੇ ਨਾਲ, ਪਰ ਅਸਲ ਵਿੱਚ ਕੀਤਾ ਖੱਕ। ਮੁਸਲਮਾਨਾਂ ਲਈ ਗੁਰੂ ਨਾਨਕ ਦੀ ਸਲਾਹ ਆਪਣਾ ਮਜ਼ਹਬ ਛੱਡਣ ਨਹੀਂ ਸੀ, ਸਗੋਂ ਆਪਣੇ ਮਜ਼ਹਬ ਦੇ ਅਸੂਲਾਂ ਦੇ ਨਾਲ ਜਿਉਣਾ। ਇੱਕ ਸੱਚਾ ਮੁਸਲਮਾਨ ਹੋਣਾ ਔਖਾ ਕੰਮ ਹੁੰਦਾ। ਕੇਵਲ ਉਹਨੂੰ ਜਿਹੜਾ ਸੱਚਾ ਮੁਸਲਮਾਨ ਹੁੰਦਾ ਮੁਸਲਮਾਨ ਆਖਿਆ ਜਾਣਾ ਚਾਹੀਦਾ। ਨਾਲ ਦੇ ਨਾਲ ਜਨਮ ਸਾਖੀਆਂ ਬਥੇਰੀਆਂ ਹੈਗੀਆਂ ਗੁਰੂ ਨਾਨਕ ਦੇ ਜੀਵਨ ਬਾਰੇ, ਜਿਹੜੀਆਂ ਗੁਰੂ ਦੀ ਬਾਣੀ ਦਾ ਸੱਚ ਸਮਝਾਉਂਦੇ ਆ। ਜਦੋਂ ਗੁਰੂ ਨਾਨਕ ਗਵਾਚ ਕੇ 3 ਦਿਨਾਂ ਲਈ ਖਾਲੀ ਰਹਿਣ ਵਿੱਚ ਲੋਕ ਸੋਚੇ ਕਿ ਉਹ ਰੱਬ ਨੂੰ ਪਿਆਰੇ ਹੋਏ, ਪਰ ਉਹ ਮੁੜੇ ਅਤੇ ਕੁਝ ਮੌਨ ਦੇ ਬਾਅਦ ਬੋਲੇ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਸੱਚਾ ਹਿੰਦੂ ਹੋ ਨਾ ਹੋ, ਖਾਜ਼ੀ ਸਾਹਿਬ ਦੀ ਫਿਕਰ ਨਹੀਂ ਸੀ, ਪਰ ਜੇ ਕੋਈ ਕਹਿ ਜਾਵੇ ਕਿ ਸਾਰੇ ਮੁਲਕ ਦੇ ਵਿੱਚ ਕੋਈ ਸੱਚਾ ਮੁਸਲਮਾਨ ਨਹੀਂ ਦਿਸਦਾ, ਫਿਰ ਉਹ ਭੁਲੇਖੇ 'ਚ ਪੈ ਗਿਆ ਜ਼ਰੂਰ। ਗੁਰੂ ਨਾਨਕ ਨੇ ਦੱਸਿਆ ਕਿ ਵੱਖ ਮਜ਼ਹਬ ਵੱਖ ਰਾਹਾਂ ਹੁੰਦੀਆਂ, ਇੱਕੋ ਰੱਬ ਲੱਭਣ, ਅਤੇ ਐਸ ਕਰਕੇ ਖਾਜ਼ੀ ਸਾਹਿਬ ਨੇ ਉਹਨਾਂ ਨੂੰ ਸੱਦਿਆ ਮਸੀਹ। ਪਰ ਜਦੋਂ ਖਾਜ਼ੀ ਸਾਹਿਬ ਨਮਾਜ਼ ਪੜ੍ਹ ਰਹੇ ਸਨ, ਗੁਰੂ ਨਾਨਕ ਖੜੇ ਰਹਿ ਗਏ ਅਤੇ ਹੱਸ ਪਏ। ਨਵਾਬ ਸਾਹਿਬ ਥੋੜ੍ਹਾ ਨਰਮ ਸੁਭਾਅ ਦੇ ਸਨ ਅਤੇ ਗੁਰੂ ਨਾਨਕ ਨੂੰ ਪੁੱਛਿਆ ਕਿ ਐਵੇਂ ਕਿਉਂ ਕੀਤਾ। ਗੁਰੂ ਨਾਨਕ ਨੇ ਦੱਸਿਆ ਕਿ ਖਾਜ਼ੀ ਸਾਹਿਬ ਸੱਚੇ ਨਮਾਜ਼ ਨਹੀਂ ਪੜ੍ਹ ਰਹੇ ਸਨ, ਸਗੋਂ ਆਪਣੇ ਨਿੱਕੇ ਜਿਹੇ ਬੱਚੇ ਦੇ ਮਗਰ ਦੌੜ ਰਹੇ ਸਨ ਆਪਣੇ ਬੇਰੇ 'ਚ। ਨਵਾਬ ਖਾਜ਼ੀ ਨਾਲੋਂ ਚੰਗੇ ਨਹੀਂ ਸਨ। ਉਹ ਆਪਣੇ ਮਨ 'ਚ ਖੋਰੇ ਖਰੀਦਣ ਗਏ ਕਾਬੁਲ। ਗੁਰੂ ਨਾਨਕ ਨੇ ਮੁਸਲਮਾਨਾਂ ਦੇ ਨੁਕਸ ਖੜੇ ਸੀਗੇ, ਪਰ ਉਹ ਹਿੰਦੂ ਘਰ 'ਚ ਜੰਮੇ ਪਲੇ ਅਤੇ ਉਹਨਾਂ ਦਾ ਜੱਗ ਪੰਜਾਬ ਦੇ ਛੋਟੇ ਨਗਰ ਹਾਲੇ ਤੱਕ ਹਿੰਦੂ ਸਨ। ਉਹਨਾਂ ਦਾ ਰਵੱਈਆ ਜਾਤ ਬਾਰੇ ਉਹਨਾਂ ਦੇ ਦੂਜੇ ਰਵੱਈਏ ਵਾਂਗ ਸੀ, ਸੁਕਮ। ਉਹਨਾਂ ਨੇ ਜਾਤ ਨੂੰ ਜ਼ਿਆਦਾ ਨਹੀਂ ਮੰਨਿਆ, ਪਰ ਉਹਨਾਂ ਦੀ ਸਭ ਤੋਂ ਵੱਡੀ ਕੁਤਰ ਸੀ ਕਿ ਬ੍ਰਾਹਮਣ ਆਪਣੇ ਉੱਚੇ ਸਿਧਾਂਤਾਂ ਨਾਲ ਜਿਉਂਦੇ ਨਹੀਂ ਸਨ। ਛੂਤ ਛਾਤ ਦੀ ਸੋਚ ਬਹੁਤ ਡੂੰਘੀ ਹੋ ਗਈ ਸੀ ਅਤੇ ਗੁਰੂ ਨਾਨਕ ਇਸ ਪੰਡਿਤ ਲਗਾਓ ਨੂੰ ਵੀ ਮਖੌਲ ਕਰਦੇ ਸਨ। ਲੀਰਾ ਲਹੂ ਦੀ ਇੱਕ ਬੂੰਦ ਤੋਂ ਆਸ਼ੁੱਧ ਹੋ ਜਾਣਾ ਸੀ, ਪਰ ਪੰਡਿਤ ਖੂਨ ਚੂਸਣ ਵਾਲੇ ਹੁੰਦੇ ਸੀਗੇ। ਪੰਡਿਤ ਭਰਨ ਵਿੱਚ ਸਿਆਣੇ ਸੀਗੇ, ਪਰ ਆਪਣੇ ਮਨ ਵਿੱਚ ਅੰਨੇ। ਸਭ ਤੋਂ ਮਾਰਾ ਉਹ ਲੋਕਾਂ ਨੂੰ ਜਾਣ ਕੇ ਬੇਕਾਰ ਰੀਤਾਂ ਨਾਲ ਘੁਮਾਉਂਦੇ ਸਨ। ਕੁਝ ਵੀ ਨਹੀਂ ਸਮਝ ਕੇ ਉਹ ਪਰਮਾਤਮਾ ਕੋਲੋਂ ਅੱਡ ਹੋਏ ਅਤੇ ਦੁੱਖ ਵਿੱਚ ਜਿਉਂਦੇ ਸਨ। ਗੁਰੂ ਨਾਨਕ ਸੋਚਦੇ ਸਨ ਕਿ ਜਾਤ ਬੇਤੁਕੀ ਸੀ, ਪਰ ਜੇ ਕੋਈ ਬ੍ਰਾਹਮਣ ਸੱਚਾ ਸਿਆਣਾ ਸੀ ਜਾਂ ਕੋਈ ਸ਼ਤਰਿਆ ਸੱਚਾ ਬਹਾਦਰ, ਫਿਰ ਉਹ ਇੱਜ਼ਤ ਦੇਣ ਜੋਗਾ ਸੀ। ਜਦੋਂ ਹਰਿਦੁਆਰ ਪਹੁੰਚੇ, ਗੁਰੂ ਨਾਨਕ ਨਗਰ ਦੇ ਪੰਡਿਤਾਂ ਦੇ ਨਾਲ ਮਿਲੇ। ਪੰਡਿਤਾਂ ਨੇ ਗੁਰੂ ਨਾਨਕ ਨੂੰ ਝਿੜਕਿਆ ਕਿ ਆਪਣਾ ਪੱਕਾ ਚੌਕਾ ਨਹੀਂ ਰੱਖਿਆ ਅਤੇ ਬੇਗਾਨੇ ਬੰਦਿਆਂ ਦੇ ਹੱਥਾਂ ਤੋਂ ਖਾਣਾ ਖਾਧਾ। ਪਰ ਗੁਰੂ ਨਾਨਕ ਨੇ ਸ਼ੁੱਧ ਦੀ ਸੋਚ ਇਨਕਾਰ ਕੀਤੀ ਅਤੇ ਦੱਸਿਆ ਕਿ ਮੇਰਾ ਸਰੀਰ ਤੁਹਾਡੇ ਸਾਰਿਆਂ ਨਾਲੋਂ ਸਾਫ਼ ਹੁੰਦਾ ਹੈ। ਨਾਲ ਦੇ ਨਾਲ ਤੁਸੀਂ ਪੰਡਿਤਾਂ ਨੂੰ ਆਪਣੀਆਂ ਆਤਮਾਵਾਂ ਸਾਫ਼ ਕਰਨੀਆਂ ਚਾਹੀਦੀਆਂ ਅਤੇ ਆਪਣੇ ਸਰੀਰ ਵੀ। ਬਾਅਦ ਵਿੱਚ ਉਹਨਾਂ ਨੇ ਕਿਸੇ ਦੂਜੇ ਪੰਡਿਤ ਦੇ ਚੌਕੇ ਵਿੱਚ ਕਦਮ ਰੱਖਿਆ, ਇੱਕ ਕੋਇਲਾ ਮੰਗਣ। ਇਸ ਵਾਰੀ ਗੁਰੂ ਨਾਨਕ ਸਨ ਜਿਨ੍ਹਾਂ ਨੇ ਪੰਡਿਤ ਦੇ ਚੌਕੇ ਨੂੰ ਆਸ਼ੁੱਧ ਕੀਤਾ। ਪਰ ਗੁਰੂ ਨਾਨਕ ਨੇ ਜਾਤੀਵਾਦ ਦਾ ਜਵਾਬ ਦਿੱਤਾ ਜਾਤੀਵਾਦੀ ਬੋਲੀ ਵਿੱਚ। ਪਹਿਲੇ ਤੋਂ ਛਾੜ ਥੱਲੇ ਜਾਤ ਜਾਂ ਜਨਾਨੀਆਂ ਖੜੀਆਂ ਸੀਗੀਆਂ ਚੌਕੇ ਵਿੱਚ। ਪੰਡਿਤਾਂ ਨੂੰ ਕੁਝ ਪਤਾ ਨਹੀਂ ਸੀ ਕਿ ਗੁਰੂ ਨਾਨਕ ਕੀ ਦੇ ਕੀ ਦੱਸ ਰਹੇ ਸਨ। ਗੁਰੂ ਨਾਨਕ ਨੇ ਸਮਝਾਇਆ ਕਿ ਛਾੜ ਜਨਾਨੀਆਂ ਸੀਗੀਆਂ, ਸ਼ੈਤਾਨੀ ਸੋਚ। 1-2 ਮਿੰਟ
ਫੱਤਰ ਦਿਲ, ਇੱਕ ਕਸਾਈ ਦੀ ਵਹੁਟੀ, ਨੁਕਸ ਖੱਟਣ ਦੀ ਆਦਤ, ਇੱਕ ਛੁਰੀ ਅਤੇ ਕ੍ਰੋਧ, ਇੱਕ ਚੰਡਾਲ। ਗੁਰੂ ਨਾਨਕ ਨੇ ਮੂਰਤੀ ਪੂਜਾ ਨੂੰ ਸਾਫ਼ ਇਨਕਾਰ ਕੀਤਾ ਅਤੇ ਨਾ ਮਕਬਰੇ ਨਾ ਸ਼ਮਸ਼ਾਨ ਘਾਟ ਜਾਂਦੇ ਸਨ। ਰੱਬ ਸਾਰੇ ਪਾਸੇ ਹੁੰਦੇ, ਇਸ ਕਰਕੇ ਬਣਾਈਆਂ ਹੋਈਆਂ ਚੀਜ਼ਾਂ ਦੇ ਮੂਹਰੇ ਪੂਜਾ ਕਰਨ ਬੇਕਾਰ ਸੀ। ਪੂਜਾ ਰੱਬ ਦਾ ਨਾਂ ਜਾਪਣਾ ਹੋਣਾ ਚਾਹੀਦਾ। ਪੰਡਿਤਾਂ ਦੀਆਂ ਸਾਰੀਆਂ ਔਕੀਆਂ ਰੀਤਾਂ ਵਿੱਚ ਨਹੀਂ ਪੈ ਜਾਣਾ ਸੀ। ਸਭ ਕੁਝ ਨਾਮ ਸਿਮਰਨ ਵਿੱਚ ਹੋ ਸਕਦਾ ਸੀ। ਗੁਰੂ ਨਾਨਕ ਨਹੀਂ ਸੋਚੇ ਕਿ ਯਾਤਰਾ ਕਰਨ ਤੋਂ ਰੱਬ ਲੱਭਿਆ ਜਾਂਦਾ। ਕੁਝ ਨਹੀਂ ਲੱਭਿਆ ਜਾਂਦਾ ਸਿਰ ਦਾ ਮੁੰਡਨ ਕਰਨ। ਕਿਸੇ ਨਦੀ ਵਿੱਚ ਪਾਪ ਧੋ ਨਹੀਂ ਸਕਦਾ ਤਾਂ ਕੀ ਦੇ ਵਿੱਚ ਨਹਾਉਣਾ। ਪਵਿੱਤਰ ਗਿਆਨ ਅਸ਼ੁੱਧਤਾ ਕਦੀ ਕੱਢੀ ਨਹੀਂ ਜਾ ਸਕਦੀ, ਕਿਉਂਕਿ ਸਾਰੇ ਪਾਸੇ ਹੁੰਦੀ। ਕੁਝ ਕਾਰਨ ਨਹੀਂ ਸੀ ਇਸ ਜਗ ਦੀਆਂ ਚੀਜ਼ਾਂ ਅਸ਼ੁੱਧ ਮੰਨਣ। ਗੁਰੂ ਨਾਨਕ ਨੇ ਅਫਸੋਸ ਜਤਾਇਆ ਕਿ ਹਿੰਦੂ ਭਗਵਾਨ ਨੂੰ ਭੁੱਲ ਬੈਠੇ, ਕਿਉਂਕਿ ਨਰਦ ਨੇ ਉਹਨਾਂ ਨੂੰ ਮੂਰਤੀ ਪੂਜਾ ਵੱਲ ਘੁਮਾਇਆ। ਗੁਰੂ ਨਾਨਕ ਗਏ ਪੂਰੀ, ਭਾਰਤ ਦੇ ਪੂਰਬੀ ਤੱਟ ਤੇ ਜਿੱਥੇ ਵੈਸ਼ਨਵ ਅਵਤਾਰ ਸ਼੍ਰੀ ਜਗਨਨਾਥ ਦੀ ਪੂਜਾ ਠੌਰ ਨਾਲ ਕੀਤੀ ਜਾਂਦੀ ਸੀ। ਉੱਤੇ ਵੀ ਪੰਡਿਤਾਂ ਨਾਲ ਮਿਲੇ, ਪਰ ਇਸ ਵਾਰੀ ਕੁਝ ਸ਼ੁੱਧ ਅਸ਼ੁੱਧ ਦੀਆਂ ਗੱਲਾਂ ਬਾਤਾਂ ਨਹੀਂ ਹੋਈਆਂ। ਪੰਡਿਤਾਂ ਨੇ ਗੁਰੂ ਨਾਨਕ ਨੂੰ ਸੱਦਿਆ। ਸ਼ਾਮ ਦੀ ਆਰਤੀ, ਇੱਕ ਵੱਡਾ ਦੀਵਾ ਜਗਾਇਆ ਅਤੇ ਘਿਓ ਨਾਲ ਵਧਾਇਆ। ਪੰਡਿਤ ਆਪਣੇ ਪੱਕੇ ਲਹਿਰਾ ਰਹੇ ਸਨ, ਤਾਲ ਵੀ ਅਤੇ ਭਜਨ ਗਾਉਣ ਲੱਗੇ। ਬਹੁਤੇ ਸੀ ਗੁਰੂ ਨਾਨਕ ਲਈ। ਉਹ ਮੰਦਰ ਛੱਡ ਕੇ ਬਾਹਰ ਗਏ। ਅੰਬਰ ਸਿਤਾਰੇ ਥੱਲੇ। ਅੱਖਾਂ ਬੰਦ ਕਰਕੇ ਉਹਨਾਂ ਨੇ ਬਿਨ ਬੋਲੇ ਪ੍ਰਾਰਥਨਾ ਕੀਤਾ ਅਤੇ ਆਪਣੀ ਆਤਮਾ ਨੂੰ ਉੱਤੇ ਛਲਣ ਦਿੱਤਾ ਦਾਤਾ ਦੇ ਚਰਨਾਂ ਤੇ। ਜਦੋਂ ਪੰਡਿਤ ਬਾਹਰ ਆਏ, ਉਹਨਾਂ ਨੇ ਗੁਰੂ ਨਾਨਕ ਦੀ ਝਾੜ ਕੀਤੀ, ਆਰਤੀ ਛੱਡਣ। ਗੁਰੂ ਨਾਨਕ ਨੇ ਜਵਾਬ ਦਿੱਤਾ ਕਿ ਅਸਲ ਵਿੱਚ ਮੈਂ ਪਰਮਾਤਮਾ ਦੀ ਪੂਜਾ ਕੀਤੀ। ਗੁਰੂ ਨਾਨਕ ਨੇ ਮੰਨਿਆ ਕਿ ਆਪਣਾ ਵੇਲਾ ਕਲਯੁਗ ਸੀ। ਨਾਲ ਦੇ ਨਾਲ ਹਿੰਦੂ ਸੋਚ, ਆਨ ਅਤੇ ਜਾਨ, ਕਰਮ, ਮਨੀ ਸੀ। ਹਿੰਦੂ ਉਦੇਸ਼ ਸੀ ਮੋਕਸ਼ ਲੱਭਣ, ਜਨਮ ਪੁਨਰ ਜਨਮ ਮੁਕਾਉਣ। ਗੁਰੂ ਨਾਨਕ ਨੇ ਮੋਕਸ਼ ਲੱਭਿਆ ਜਾਂਦਾ ਸੀ ਇੱਕ ਪੂਰਨ ਗੁਰੂ ਮਿਲ ਕੇ। ਗੁਰੂ ਦਾ ਨਾਂ ਧਿਆਨ ਦੇਣ ਤੋਂ ਮੋਕਸ਼ ਲੱਭਿਆ ਜਾਂਦਾ ਸੀ। ਇਹਦੇ ਬਿਨਾਂ ਇੱਕ ਜਨ ਜਿਉਂਦਾ ਰਹੇਗਾ ਅਤੇ ਮਰਦਾ ਰਹੇਗਾ। ਅੰਤ ਵਿੱਚ ਮੋਕਸ਼ ਰੱਬ ਦੀ ਕਿਰਪਾ ਹੁੰਦੀ ਹੈ। ਬ੍ਰਹਮਾ, ਵਿਸ਼ਨੂੰ ਅਤੇ ਮਹੇਸ਼ ਤਿੰਨੇ ਇੱਕੋ ਅਕਾਲ ਪੁਰਖ ਤੋਂ ਆਉਂਦੇ ਸਨ। ਅਕਾਲ ਪੁਰਖ ਨਿਰਗੁਣ ਹੁੰਦਾ, ਪਰ ਗੁਣ ਵਿੱਚ ਸੀ ਜਦੋਂ ਜਗ ਬਣਾਇਆ। ਸਿੱਖ ਸੋਚ ਵਿੱਚ ਅਵਤਾਰ ਨਹੀਂ ਹੁੰਦੇ ਜਿਵੇਂ ਹਿੰਦੂ ਵਿੱਚ। ਗੁਰੂ ਨਾਨਕ ਦੀ ਸੋਚ ਰੱਬ ਬਾਰੇ ਅਮੂਲ ਮੰਤਰ ਵਿੱਚ ਲੱਭੀ ਜਾਂਦੀ। ਇੱਕ ਓਂਕਾਰ ਜਿਹੜਾ ਸੱਤ ਹੈ। ਪਰ ਇਹ ਸੋਚ ਕਿ ਕਰਤਾ ਪੂਰਕ ਕੋਲੋਂ ਸਭ ਕੁਝ ਆਉਂਦਾ ਅਤੇ ਸਾਰੇ ਪਾਸੇ ਹੁੰਦਾ, ਹਿੰਦੂ ਸੋਚ ਇਹ ਬਹੁਤ ਨੇੜੇ ਰਹਿੰਦੀ। ਮਰਦਾਨਾ ਇੱਕ ਥੱਲੇ ਜਾਤਾ ਮੁਸਲਮਾਨ ਸੀ। ਸ਼ਾਇਦ ਇੱਕ ਸੂ ਕਿ ਇਸਲਾਮ ਫੈਲ ਜਾ ਰਿਹਾ ਸੀ ਪੰਜਾਬ ਦੇ ਖੇਤਾਂ ਵਿੱਚ। ਜਦੋਂ ਉਹ ਗੁਰੂ ਨਾਨਕ ਨਾਲ ਪੂਰਬ ਵੱਲ ਤੁਰਿਆ ਸੀ, ਇੱਕ ਸ਼ੇਖ ਵਾਜਿਦ ਨਾਲ ਮਿਲਿਆ, ਪਰ ਸ਼ੇਖ ਗੁਰੂ ਦੀ ਗੱਲਬਾਤ ਨਹੀਂ ਹੋਈ। ਸ਼ੇਖ ਵਾਜਿਦ ਆਪਣੀ ਪਲਕੀ ਤੇ ਬੈਠੇ ਸਨ ਅਤੇ ਆਪਣੇ ਪੈਰੇ ਆਪਣੀ ਮਾਲਿਸ਼ ਕਰ ਰਹੇ ਸਨ। ਮਰਦਾਨਾ ਨੂੰ ਲੱਗਿਆ ਕਿ ਇੱਕ ਰੱਬ ਹੁੰਦਾ ਅਮੀਰਾਂ ਲਈ ਅਤੇ ਦੂਜਾ ਗਰੀਬਾਂ ਲਈ। ਗੁਰੂ ਨਾਨਕ ਨੇ ਦੱਸਿਆ ਕਿ ਕੇਵਲ ਇੱਕੋ ਰੱਬ ਹੁੰਦਾ ਸਾਰਿਆਂ ਵਾਸਤੇ। ਪਰ ਮਰਦਾਨਾ ਪੁੱਛਦਾ ਰਹਿੰਦਾ ਸੀ। ਸ਼ੇਖ ਵਾਜਿਦ ਉੱਤੇ ਰੱਖੇ ਗਏ ਸਨ, ਪਰ ਉਹਨਾਂ ਦੇ ਬੈਰਿਆਂ ਤੇ ਪੈਰਾਂ ਤੇ ਜੁੱਤੀਆਂ ਨਹੀਂ ਸੀਗੀਆਂ।
ਗੁਰੂ ਨਾਨਕ ਨੇ ਮਰਦਾਨਾ ਨੂੰ ਸਿਖਾਇਆ ਖਰਮ ਬਾਰੇ। ਇਹ ਜਿੰਨੇ ਤਪੱਸਿਆ ਕੀਤੀ ਹੋਵੇ ਪਿਛਲੇ ਜਨਮ ਵਿੱਚ, ਉਹਨੂੰ ਫਲ ਮਿਲਦਾ ਇਸ ਜਨਮ। ਉਹ ਤੱਕੇ ਸਨ ਪਿਛਲੇ ਜਨਮ, ਪਰ ਹੁਣ ਉਹਨਾਂ ਦੀ ਮਾਲਿਸ਼ ਹੁੰਦੀ। ਅਸੀਂ ਸਾਰੇ ਆਪਣੀ ਮਾਂ ਦੀ ਕੁੱਖ ਤੋਂ ਨੰਗੇ ਜੰਮਦੇ ਅਤੇ ਪਾਵੇ ਆਮਿਰ ਜਾਂ ਗਰੀਬ, ਇਹ ਸਭ ਖਰਮ ਦਾ ਫਲ ਹੈ। ਗੁਰੂ ਅੰਗਦ ਗੁਰੂ ਨਾਨਕ ਦੇ ਪਹਿਲੇ ਵਾਰਿਸ ਸਨ। ਉਹਨਾਂ ਦਾ ਨਾਂ ਪਹਿਲਾ ਲੈਣਾ ਸੀ ਅਤੇ ਹੋ ਸਕਦਾ ਕਿ ਉਹ ਦੁਰਗਾ ਦੇ ਪੁਜਾਰੀ ਸਨ, ਆਪਣੇ ਨਿੱਕੇ ਜਿਹੇ ਨਗਰ ਖੈਦੂਰ ਵਿੱਚ, ਅੰਮ੍ਰਿਤਸਰ ਦੇ ਕੋਲ। ਨਾ ਉਹ ਵੱਧ ਲਿਖਦੇ ਸਨ, ਨਾ ਗਾਉਂਦੇ ਸਨ, ਪਰ ਉਹਨਾਂ ਦੇ ਵਾਰਿਸ ਗੁਰੂ ਅਮਰਦਾਸ ਨੇ ਇੱਕ ਵੱਖਰਾ ਸਿੱਖ ਸਮਾਜ ਬਣਾਉਣ ਦੀ ਕੋਸ਼ਿਸ਼ ਸ਼ੁਰੂ ਕੀਤੀ। ਗੁਰੂ ਅਮਰਦਾਸ ਵੀ ਹਿੰਦੂ ਸਨ, ਵੈਸ਼ਨਵ, ਪਰ ਉਹਨਾਂ ਦੇ ਜੀ ਦਾ ਕੁਝ ਸਕੂਨ ਨਹੀਂ ਲੱਭਿਆ। ਫਿਰ ਉਹਨਾਂ ਨੇ ਆਪਣੇ ਭਤੀਜੇ ਦੀ ਵਹੁਟੀ, ਜਿਹੜੀ ਗੁਰੂ ਅੰਗਦ ਦੀ ਧੀ ਸੀ, ਗੁਰੂ ਨਾਨਕ ਦੀ ਬਾਣੀ ਗਾਉਂਦਿਆਂ ਸੁਣਿਆ। ਗੁਰੂ ਅਮਰਦਾਸ ਬੁੱਢੇ ਸਨ ਜਦ ਤੱਕ ਉਹ ਗੁਰੂ ਅੰਗਦ ਦੇ ਕੋਲ ਗਏ। ਲਗਭਗ 60 ਸਾਲ ਦੇ ਸੀਗੇ। ਸ਼ਾਇਦ ਇੱਕ ਬਣਾਏ ਹੋਏ ਸਿੱਖ ਦਾ ਜੋਸ਼ ਸੀ ਹਿੱਕ ਦੇ ਵਿੱਚ। ਉਹ ਖਰੇ ਸਨ ਉਸ ਜਣੇ ਨੂੰ ਜਿਹੜੇ ਮੁਰੇ ਗਏ ਦੂਜੇ ਵੱਲ, ਖਾਸ ਕਰ ਉਹ ਜਿਹੜੇ ਆਪ ਅਸਲ ਸਿੱਖ ਗੁਰੂ ਸਮਝਦੇ ਸਨ। ਉਹ ਕਹਿੰਦੇ ਸਨ ਕਿ ਮੌਤ ਦੇ ਸ਼ਹਿਰ ਦੇ ਵਿੱਚ ਉਹਨਾਂ ਦੀ ਖੁੱਟ ਹੋ ਜਾਣੀ ਸੀ। ਗੁਰੂ ਅਮਰਦਾਸ ਨੇ ਸਿੱਖਾਂ ਨੂੰ ਗੋਇੰਦਵਾਲ ਸੱਦਿਆ। ਵਿਸਾਖੀ ਅਤੇ ਦੀਵਾਲੀ ਤੇ ਸਿੱਖ ਇਕੱਠ ਹੋਏ ਅਤੇ ਗੁਰੂ ਨੂੰ ਵਫ਼ਾਦਾਰੀ ਵਿਖਾਈ। ਉਹ ਆਪਣੇ ਘਰ ਵਿੱਚ ਹਿੰਦੂ ਰੀਤਾਂ ਨਾਲ ਨਹੀਂ, ਆਪਣੇ ਸਿੱਖ ਭੈਣ ਭਰਾਵਾਂ ਨਾਲ ਮਨਾਉਣਗੇ। ਗੁਰੂ ਅਮਰਦਾਸ ਨੇ ਇੱਕ ਬਾਉਲੀ ਬਣਾਈ ਗੋਇੰਦਵਾਲ ਵਿੱਚ। ਇੱਕ ਯਾਤਰਾ ਸਥਾਨ ਸੀ ਜਿਹੜਾ ਗੁਰੂ ਨਾਨਕ ਨਿੰਦਾ ਕਰਦੇ ਸਨ, ਪਰ ਘੱਟੋ ਘੱਟ ਹਰਿਦੁਆਰ ਕੋਲੋਂ ਦੂਰ। ਸਿੱਖਾਂ ਦੀ ਹਾਵੀ ਸੀਗੀ ਗੋਇੰਦਵਾਲ ਵਿੱਚ। ਬਾਅਦ ਗੁਰੂ ਅਮਰਦਾਸ ਨੇ ਸਿੱਖ ਸਮਾਜ 22 ਮੰਜਿਆਂ ਵਿੱਚ ਵੰਡਿਆ। ਮਸੰਦ ਕੰਮ ਤੇ ਭੇਜੇ, ਜਨਾਨੀਆਂ ਵੀ। ਗੁਰੂ ਅਮਰਦਾਸ ਨੇ ਆਪਣੇ ਪੁਰਾਣੇ ਜੇਠਾਂ ਨੂੰ ਚੁਣਿਆ ਅਗਲੇ ਗੁਰੂ ਹੋਣ। ਜੇਠਾ ਗੁਰੂ ਰਾਮਦਾਸ ਬਣ ਗਏ। ਉਹਨਾਂ ਨੇ ਇੱਕ ਨਵਾਂ ਸਰਵਾਰ ਬਣਾਇਆ ਰਾਮਦਾਸਪੁਰ ਦੇ ਵਿੱਚ ਅਤੇ ਲਾਵਾਂ ਲਿਖੀਆਂ, ਜਿਹੜੀਆਂ ਬਾਅਦ ਸਿੱਖ ਵਿਆਹ ਵਿੱਚ ਗਾਈਆਂ ਜਾਣੀਆਂ ਸੀਗੀਆਂ। ਉਹਨਾਂ ਨੇ ਸੱਚੇ ਸਿੱਖ ਦੀ ਨੀਤੀ ਕਰਨੀ ਸਿਖਾਈ। ਸਵੇਰੇ ਸਵੇਰੇ ਉੱਠਣਾ, ਨਹਾਉਣਾ, ਨਾਂ 'ਤੇ ਧਿਆਨ ਦੇਣਾ। ਇਸ ਵੇਲੇ ਤੱਕ ਮੌਕਾ ਹੋਇਆ ਸਿੱਖ ਅਤੇ ਹਿੰਦੂ ਹੋਣ ਚੁਣਨਾ ਪੈਣਾ ਸੀ। ਗੁਰੂ ਅਰਜਨ ਗੁਰੂ ਰਾਮਦਾਸ ਦੇ ਛੋਟੇ ਪੁੱਤ ਸੀਗੇ। ਉਹ ਪਹਿਲੇ ਸਿੱਖ ਗੁਰੂ ਸਨ ਜਿਹੜੇ ਸਿੱਖ ਘਰ ਦੇ ਵਿੱਚ ਜੰਮੇ। ਉਹਨਾਂ ਨੇ ਅੰਮ੍ਰਿਤਸਰ ਦਾ ਵਿਕਾਸ ਜਾਰੀ ਕੀਤਾ, ਜਿੱਥੇ ਹਰਿਮੰਦਰ ਸਾਹਿਬ ਬਣਾਇਆ ਗਿਆ ਸੀ। ਭਾਈ ਗੁਰਦਾਸ ਨੇ ਗੁਰੂ ਅਰਜਨ ਦੇ ਹੁਕਮ ਸਿੱਖਾਂ ਲਈ ਲਿਖੇ। ਉਹਨਾਂ ਨੇ ਇੱਕ ਸਿੱਖ ਲਈ ਹਿੰਦੂ ਹੋਣ ਹੋਰ ਵੀ ਔਖਾ ਬਣਾ ਦਿੱਤਾ। ਗੁਰੂਆਂ ਦਾ ਪੰਥ ਵੱਖਰਾ ਸੀ ਅਤੇ ਦੂਜੇ ਪੰਥਾਂ ਨਾਲ ਰਲਣ ਵਾਲਾ ਨਹੀਂ ਸੀ। ਪਵਿੱਤਰ ਦਿਵਸ, ਜਨਮ ਦੀ ਰੀਤ, ਜੋਤਿਸ਼ੀ, ਸਿਆਪਾ ਜਾਂ ਭੈਣ ਪਾਉਣ, ਵਡੇਰਿਆਂ ਲਈ ਸ਼ਰਾਧ, ਲੱਗਦਾ ਸੀ ਕਿ ਸਾਰੀਆਂ ਹਿੰਦੂ ਪੇਂਡੂ ਰੀਤਾਂ ਹੁਣ ਸਿੱਖਾਂ ਲਈ ਮਨਾਹੀਆਂ ਹੋਣੀਆਂ। ਗੁਰੂ ਅਰਜਨ ਦੇ ਬਾਅਦ ਗੁਰੂਆਂ ਦਾ ਕੰਮ ਅਤੇ ਸਿੱਖਾਂ ਦਾ ਰਵੱਈਆ ਮੁੜੇ ਸਨ। ਜਦੋਂ ਭਰਾ ਜਹਾਂਗੀਰ ਅਤੇ ਖੁਸਰਾਓ ਮੁਗਲ ਤਾਜ ਲਈ ਲੜ ਰਹੇ ਸਨ, ਗੁਰੂ ਅਰਜਨ ਨੇ ਗਲਤ ਪੱਖ ਚੁਣਿਆ, ਜਿੱਤ ਕੇ ਜਹਾਂਗੀਰ ਨੇ ਅਰਜੁਨ ਨੂੰ ਲਾਹੌਰ ਵਿੱਚ ਕੈਦੀ ਬਣਾ ਦਿੱਤਾ। ਕੈਦ ਵਿੱਚ ਮਰੇ। ਉਹ ਪਹਿਲੇ ਜਮੇ ਹੋਏ ਸਿੱਖ ਗੁਰੂ ਸਨ ਅਤੇ ਪਹਿਲੇ ਸਿੱਖ ਗੁਰੂ ਸ਼ਹੀਦ। ਗੁਰੂ ਅਰਜਨ ਦਾ ਪੁੱਤ ਹਰਗੋਬਿੰਦ ਕੇਵਲ 11 ਸਾਲ ਦੇ ਸਨ ਜਦੋਂ ਗੁਰੂ ਬਣਾਏ ਗਏ। ਭਾਈ ਗੁਰਦਾਸ ਨੇ ਕੁਝ ਅਫਸੋਸ ਜਤਾਇਆ। ਹਰਗੋਬਿੰਦ ਗੁਰੂ ਘਾਟ ਰਾਜਕੁਮਾਰ ਵੱਧ ਲੱਗੇ। ਉਹਨਾਂ ਨੇ ਪੁਰਾਣੇ ਗੁਰਦੁਆਰੇ ਨਵੇਂ ਕੀਤੇ, ਪਰ ਕੁਝ ਨਵੀਂ ਬਾਣੀ ਨਹੀਂ ਦਿੱਤੀ। ਉਹਨਾਂ ਨੇ ਆਪਣੀ ਫੌਜ ਬਣਾਈ, ਕੈਦੀ ਹੋ ਗਏ ਗਵਾਲੀਅਰ ਕਿਲੇ ਵਿੱਚ,
ਅਤੇ ਕਦੀ-ਕਦੀ ਬਾਦਸ਼ਾਹ ਜਹਾਂਗੀਰ ਦੇ ਦੋਸਤ ਵੀ ਬਣ ਗਏ। ਉਹ ਸ਼ਿਵਾਲਿਕ ਪਹਾੜ ਵਿੱਚ ਵਸੇ ਅਤੇ ਮੁਗਲਾਂ ਖਿਲਾਫ ਲੜਨ ਲੱਗੇ। ਲੱਗਦਾ ਸੀ ਕਿ ਪਹਿਲੇ ਗੁਰੂਆਂ ਦੀਆਂ ਧਾਰਮਿਕ ਚਿੰਤਾਵਾਂ ਪਿੱਛੇ ਪੈ ਜਾ ਰਹੀਆਂ ਸੀਗੀਆਂ। ਗੁਰੂ ਹਰਗੋਬਿੰਦ ਦੇ ਬਾਅਦ ਗੁਰੂ ਹਰਿਰਾਏ ਸਨ ਅਤੇ ਉਹਨਾਂ ਨੇ ਵੀ ਗਲਤ ਪੱਖ ਚੁਣਿਆ ਜਦੋਂ ਔਰੰਗਜ਼ੇਬ ਅਤੇ ਦਰਾ ਸ਼ਿਕੋਹ ਆਪੋ ਵਿੱਚ ਲੜ ਰਹੇ ਸਨ। ਜਦੋਂ ਔਰੰਗਜ਼ੇਬ ਨੇ ਜਿੱਤਿਆ, ਉਹਨਾਂ ਨੇ ਮੰਗਿਆ ਕਿ ਹਰਿਰਾਏ ਆਪਣਾ ਵੱਡਾ ਪੁੱਤ ਦਿੱਲੀ ਭੇਜ ਕੈਦੀ ਬਣਨ। ਜਦੋਂ ਗੁਰੂ ਹਰਿਰਾਏ ਲੰਘੇ, ਔਰੰਗਜ਼ੇਬ ਨੇ ਕੋਸ਼ਿਸ਼ ਕੀਤੀ ਵੱਡਾ ਪੁੱਤ ਗੱਦੀ ਤੇ ਰੱਖਣ, ਪਰ ਛੋਟਾ ਪੁੱਤ 5 ਸਾਲ ਦੀ ਉਮਰ ਗੁਰੂ ਬਣ ਗਏ। ਔਰੰਗਜ਼ੇਬ ਨੇ ਨਿਆਣੇ ਨੂੰ ਦਿੱਲੀ ਆਖਿਆ, ਰੋ ਵੀ ਮਰੇ ਛੇਚਕ ਤੋਂ। ਤੇਗ ਬਹਾਦੁਰ ਗੁਰੂ ਬਣ ਗਏ ਅਤੇ ਸ਼ਬਦ ਲਿਖਣ ਦੁਬਾਰਾ ਸ਼ੁਰੂ ਕੀਤਾ। ਹੁਣ ਸਿੱਖ ਗੁਰੂ ਧਰਮ ਦੇ ਰਾਖੇ ਸਨ। ਗੁਰੂ ਤੇਗ ਬਹਾਦੁਰ ਨੇ ਕਸ਼ਮੀਰੀ ਪੰਡਿਤਾਂ ਦਾ ਹੌਸਲਾ ਵਧਾਇਆ ਜਦੋਂ ਉਹਨਾਂ ਦਾ ਜ਼ੁਲਮ ਹੋ ਰਿਹਾ ਸੀ। ਇਹ ਔਰੰਗਜ਼ੇਬ ਨੂੰ ਭੜਕਾਇਆ ਅਤੇ ਉਹ ਵੀ ਕੈਦੀ ਹੋ ਕੇ ਕਤਲ ਕੀਤਾ ਗਿਆ ਸੀ ਦਿੱਲੀ ਤੇ ਸੰਨ 1675 ਵਿੱਚ। ਗੁਰੂ ਗੋਬਿੰਦ ਸਨ ਜਿਨ੍ਹਾਂ ਨੇ ਵੱਖ-ਵੱਖ ਜਾਤਾਂ ਤੋਂ ਇੱਕ ਖਾਲਸਾ ਪੰਥ ਬਣਾਇਆ ਅਤੇ ਸਿੱਖਾਂ ਨੂੰ ਤੋਰਿਆ ਪੰਜਾਬ ਦਾ ਰਾਜ ਕਰਨ ਦੀ ਰਾਹ। ਅਲਬਰੂਨੀ ਨੇ ਸਾਨੂੰ ਦੱਸਿਆ ਪੰਡਿਤਾਂ ਦੀ ਰਾਏ ਮੁਸਲਮਾਨਾਂ ਬਾਰੇ। ਨਾਲ ਦੇ ਨਾਲ ਸਾਨੂੰ ਪਤਾ ਹੈ ਪਹਿਲੇ ਸਿੱਖ ਗੁਰੂਆਂ ਦੀ ਕੀ ਰਾਏ ਸੀ ਪੰਡਿਤਾਂ ਬਾਰੇ। ਫਿਰ ਸਿੱਖ ਮੁਸਲਮਾਨਾਂ ਬਾਰੇ ਕੀ ਸੋਚੇ ਹੋਣੇ। ਲੱਗਦਾ ਸੀ ਕਿ ਗੁਰੂ ਗੋਬਿੰਦ ਸਿੰਘ ਦੇ ਵੇਲੇ ਤੱਕ ਇੱਕ ਚੀਜ਼ ਦੇ ਵਿੱਚ ਸਿੱਖ ਪੰਡਿਤਾਂ ਨਾਲੋਂ ਹੋਰ ਵੀ ਖਰੇ ਸਨ। ਰਹਿਤਨਾਮੇ ਬਤੇਰੇ ਲਿਖੇ ਜਾ ਰਹੇ ਸਨ ਅਤੇ ਉਸ ਵੇਲੇ ਤਾਂ ਅਸੀਂ ਭਾਈ ਚੌਪਾ ਸਿੰਘ ਦੇ ਲੇਖ ਦੇ ਵਿੱਚ ਪੜ੍ਹ ਸਕਦੇ ਹਾਂ। ਹੁਕਮ ਦਿੱਤੇ ਖਾਲਸੇ ਨੂੰ। ਕਦੇ ਕਿਸੇ ਮੁਸਲਮਾਨ ਨਾਲ ਨਾ ਮਿਲੋ, ਨਾ ਉਹਨਾਂ ਦੀ ਜ਼ੁਬਾਨ ਦਾ ਭਰੋਸਾ ਰੱਖੋ, ਨਾ ਕਦੇ ਕਿਸੇ ਮੁਸਲਮਾਨ ਦੇ ਹੱਥ ਤੋਂ ਕੁਝ ਪੀਓ, ਉਹਨਾਂ ਦਾ ਖਾਣਾ ਨਾ ਖਾਓ, ਨਾ ਸੋ ਜਾਓ ਉਹਦੇ ਨਾਲ, ਉਹਨਾਂ ਦੀ ਗੱਲਬਾਤ ਨਾ ਮੰਨੋ, ਮਸੀਤ ਵਿੱਚ ਕਦਮ ਨਾ ਰੱਖੋ, ਕਿਸੇ ਮੁਸਲਮਾਨੀ ਤੇ ਹੱਥ ਨਾ ਲਗਾਓ, ਹਲਾਲ ਗੋਸ਼ਤ ਨਾ ਖਾਓ, ਖਰਾ ਪ੍ਰਸ਼ਾਦ ਨਾ ਵੰਡੋ ਮੁਸਲਮਾਨਾਂ ਨਾਲ, ਕਿਸੇ ਮੁਸਲਮਾਨ ਅਫਸਰ ਦੇ ਹੱਥ ਤੋਂ ਮਿੱਠਾ ਨਾ ਖਾਓ, ਧਰਮ ਦੀਆਂ ਗੱਲਾਂ ਬਾਤਾਂ ਨਾ ਕਰੋ ਮੁਸਲਮਾਨਾਂ ਨਾਲ, ਨਾ ਆਪਣੇ ਘਰ ਦੀ ਜ਼ਿੰਮੇਵਾਰੀ ਦਿਓ ਕਿਸੇ ਮੁਸਲਮਾਨ ਨੂੰ, ਆਪਣੀ ਤਲਵਾਰ ਨਾ ਛੱਡੋ ਉਹਦੇ ਨਾਲ ਜੇ ਤੁਸੀਂ ਅੱਗੇ ਤੁਰਨ ਵਾਲੇ ਹੋ, ਨਾ ਕਿਸੇ ਮੁਸਲਮਾਨ ਨੂੰ ਸਦੋ ਕਲੀਮਾ ਆਖਣ, ਨਾ ਜਨਾਜ਼ੇ ਵਿੱਚ ਸ਼ਾਮਿਲ ਹੋਵੇ। ਇਹ ਰਹਿਤ ਮੁਕਦੀ ਰਨ ਵਿੱਚੋਂ ਖੱਡੋ ਸਾਰੇ ਮਲੇ 'ਚ। ਸਿੱਖਾਂ ਦਾ ਇਤਿਹਾਸ ਬਹੁਤ ਛੇਤੀ ਅੱਗੇ ਵਧਿਆ। 100 ਸਾਲਾਂ ਵਿੱਚ ਪਹਿਲੇ ਗੁਰੂਆਂ ਦਾ ਧਿਆਨ ਹਿੰਦੂ ਸਮਾਜ ਤੋਂ ਇੱਕ ਵੱਖਰੀ ਸਿੱਖ ਸੰਗਤ ਬਣਾਉਂਦੇ ਸੀ। ਪਰ ਬਾਅਦ ਦੇ ਗੁਰੂਆਂ ਦੀ ਚਿੰਤਾ ਕਿਤੇ ਹੋਰ ਸੀ। ਮੁਸਲਮਾਨ ਬਾਦਸ਼ਾਹ ਨਾਲ ਲੜਨ, ਧਰਮ ਰਕਸ਼ਾ ਲਈ। ਸਿੱਖ ਪਛਾਣ ਇਹੋ ਜਿਹੀ ਪੀਂਗ ਵਾਂਗ ਹੋਣੀ ਸੀ ਅਗਲੀਆਂ ਸਦੀਆਂ ਵਿੱਚ। ਅਮਨ ਦੇ ਵੇਲੇ ਹਿੰਦੂ ਤੋਂ ਵੱਖ ਹੋਣ ਤੇ ਲੱਗੇ ਰਹਿਣਗੇ, ਪਰ ਜੰਗ ਵੇਲੇ ਫੱਟੇ ਚੱਕੇ ਮੁਸਲਮਾਨਾਂ ਦੇ ਕਿਲੇ ਵਾਰ ਕਰਨਗੇ। ਅੱਗੇ ਪਿੱਛੇ ਇਹ ਪੀਂਗ ਅਸੀਂ ਸਾਫ਼-ਸਾਫ਼ ਵੇਖ ਸਕਦੇ ਹਾਂ ਕਿ ਪੰਜਾਬ ਦੀ ਲਹਿੰਦਾ ਚੜ੍ਹਦਾ ਵੰਡ ਕੁਝ ਨਵੀਂ ਨਹੀਂ ਹੁੰਦੀ। ਸਿਆਹੀ ਨਾਲ ਲਿਖੀ ਹੋਈ 47 ਵਿੱਚ, ਪਰ ਘੱਟੋ-ਘੱਟ ਮਹਾਭਾਰਤ ਜਿੰਨੀ ਪੁਰਾਣੀ ਹੈਗੀ। ਯਾਦ ਰੱਖੀ, ਬਿਹਾਰੀ ਰਾਜਾ ਖਰਨ ਸਿਆਲਕੋਟੀ ਛੱਲਿਆਂ ਨੂੰ ਤਾਨੇ ਮਾਰਦਿਆਂ ਉਹਨਾਂ ਦੇ ਜਣੇ ਤੇ ਰਹਿਣ ਸਹਿਣ ਬਾਰੇ।
ਵੈਦਿਕ ਸਭਿਅਤਾ ਜਮੀ ਪੰਜਾਬ ਦੇ ਵਿੱਚ, ਫਿਰ ਪੂਰਬ ਵੱਲ ਲੰਘੀ। ਇਹ ਫਿਰ ਹੋਇਆ ਜਦੋਂ ਗਜ਼ਨੀ ਦਾ ਮਹਿਮੂਦ ਪੰਜਾਬ ਜਿੱਤ ਕੇ ਲਾਹੌਰ ਆਪਣਾ ਮਰਕਜ਼ ਇਸਲਾਮ ਬਣਾਇਆ। ਪੂਰੇ ਹਿੰਦ ਲਈ ਪੰਜਾਬ ਵੱਡੇ ਸੂਫੀ ਬਾਬਾ ਫਰੀਦ ਅਤੇ ਸ਼ੇਖ ਜ਼ਕਾਰਿਆ ਦਾ ਘਰ ਸੀ। ਪਰ ਗਜ਼ਨੀ ਤੋਂ ਬਾਅਦ ਸੁਲਤਾਨ ਦੇ ਵੇਲੇ ਇਸਲਾਮ ਦਾ ਮਰਕਜ਼ ਵੀ ਦਿੱਲੀ ਵੱਲ ਲੰਘਿਆ। ਉਲੇਮਾ ਆਪਣੇ ਫਤਵੇ ਪੁਰਾਣੀ ਦਿੱਲੀ ਦੀਆਂ ਛੋਟੀਆਂ ਗਲੀਆਂ ਵਿੱਚ ਲਿਖਣ ਲੱਗੇ ਅਤੇ ਵਸਣ ਲੱਗੇ ਗੰਗਾ ਯਮੁਨਾ ਦੇ ਕਸਬਿਆਂ ਵਿੱਚ। ਸਾਨੂੰ ਸਾਫ਼ ਦਿਸਦਾ ਕਿ ਕੁਝ ਸੰਸਕ੍ਰਿਤੀ, ਕੁਝ ਤਹਿਜ਼ੀਬ ਲਹਿੰਦੇ ਕੋਲੋਂ ਪੰਜਾਬ ਵਿੱਚ ਵਸਦੀ, ਪਰ ਰੁਕ ਨਹੀਂ ਜਾਂਦੀ ਸੀ, ਥੁਰ ਜਾਂਦੀ ਸੀ ਪੂਰਬ ਵੱਲ। ਕਬੂਤਰ ਉੱਡੇ ਪੰਜਾਬ ਦੇ ਵੇਰੇ ਕੋਲੋਂ, ਪਰ ਕੁਝ ਸਦੀਆਂ ਲੱਗ ਜਾਣੀਆਂ ਜਦ ਤੱਕ ਰੰਗ ਰੂਪ ਬਦਲ ਕੇ ਮੁੜੇ ਆਉਣੇ ਆਪਣੇ ਘਰ।